जस टीवी देख रहे तुसी, मैं केपी सिंह टू द पॉइंट तुहाडा स्वागत करदा। सरकार कहती है कि तेल डी कंट्रोल है, साढ़े कंट्रोल विच नहीं हैगा। जो क्रूड ऑयल दी कीमत होंदियां उस तो बाद जो तेल कंपनियां तय कर दियां वो तुहाडे कोल पहुँचता हैगा। बेस प्राइस तो लैके रिटेल प्राइस तक ये सारी कहानी समझने जरूरत है। तुहानू सिर्फ यह समझाया जाता है कि साढ़े वेले रेट नहीं वधे, तुहाडे वेले क्यों वध गए। सियासत नूं जो सूट करदा तुहाडे अगे रख दिता जाता, पर असीं तुहानू विद डाटास विद ग्राफिक्स सारा कुछ दसांगे। तो मोटा मोटा समझा दिए, जे एक लीटर डीजल तुसीं 16 जून तक दा जिहड़ा बेस तो रिटेल प्राइस है जे तुसीं उह खरीदते हो, तो 66% हिस्सेदारी सरकार की होंदी है। उहदे विच एक्साइज ते वैट दोनों टैक्स शामिल है, एक्साइज ड्यूटी भी शामिल है, वैट भी शामिल है। जे बेस प्राइस 22.93 रुपए है 16 जून के हिसाब के नाल, तो रिटेल प्राइस हों 75.19 रुपए है। इहदा मतलब 66% हिस्सेदारी सरकार की है। इस नूं समझण दी जरूरत हैगी। जे सरकार नूं पुछिए तो सरकार कहती है कि साडा कसूर की हैगा, साढ़े कोल इसका कंट्रोल नहीं हैगा। पर इस सब नूं समझना पवेगा। असी इक्को सवाल पुछांगे, तेल का सियासी खेल की? जिहड़ी तुहानू हिस्सेदारी मैं सरकार दी दस रहा सी, मैं दिल्ली दे तुहानू रेट दस रहा सी। देश की राजधानी आ जिथे डीजल पहली बार पेट्रोल तो पार करके आ, ते जदों सवाल ये खड़े होण तां पंज तस्वीरां नाल तुहानू इस डिबेट का आगाज़ करवाना चाहवां कि ये पंज तस्वीरां ने 18 दिनां च 18वीं बार रेट वधे आ। किसानां ते महंगाई की मार पै रही है। ये उही सैक्टर है जिंदे बारे सरकारां दावा करदियां, चाहे सूबा सरकार है चाहे केंद्र सरकार है, कि किसानी नूं बचाउणा, किसान साडी रीढ़ दी हड्डी है। तीजी तस्वीर तुसीं देख रहे हो, कोरोना काल में कर तो कमाई की जा रही है। जिहड़ियां सूबा सरकारां विरोध जतांदियां केंद्र सरकार के खिलाफ, वो आप की करदियां पईयां हैगियां, उन्हां तों सवाल पुछणे वी लाजमी है, चाहे दिल्ली सरकार है चाहे पंजाब की सरकार है। तो जिहड़े भाव हैगे आ वो देखण वाले आ, भोपाल में 87.29 रुपए हो चुका है पेट्रोल का भाव अज की तरीक की गल करिए। इंदौर के 87.48 है, तो जबकि डीजल 79.20 है भोपाल के, इंदौर 78.99 है। यानी कि पेट्रोल सब तो महंगा इंदौर च, डीजल सब तो महंगा दिल्ली च। तो चौथी तस्वीर देख रहे हो, महंगाई तो आम लोग बेहाल है। आम लोग बेहाली के नाल तुसीं इस तरीके समझते पे हो, डीजल पेट्रोल महंगा है, तेल वधदा, ट्रांसपोर्टेशन का खर्चा वधदा, तुहाडे तक सारियां चीज़ां महंगियां पहुँचनगियां। तो यह सारी तस्वीर हैगी है। जिहड़े दावे करदे सी 35 रुपए लीटर तेल मिलेगा, उन्होंने भी अच्छ सवाल करने बनते हैं। सब तो बड़ी तस्वीर है, पहली बार पेट्रोल तो महंगा डीजल होया। तो जो ये सवाल सोशल मीडिया से तैरदा तो उत्थे वख-वख चीज़ा सामने आउंदियां, जिंदे विच चुटकले भी बनाए जाते, चुटकले साडी डिबेट का हिस्सा नहीं होणगे। पर संजीदगी यह हैगी है, सरकार नूं समझना पवेगा कोरोना काल के विचारे, महामारी के विचारे सरकारी कीमतां ते सरकारी वादे, सरकारी नीतियां वो की कर रही हैं। वड़ा सवाल इको पूछा जाएगा, वड़ा सवाल ये पूछांगे, डी कंट्रोल किए तेल ते केड़ी सियासत ने किया कंट्रोल? इस सवाल ते बहस करांगे। पहला साडा मौजूद हैगा, हुण तुहाडा तारुफ करा रहे हैं, SS चन्नी, साबका IAS अफसर ने, भारतीय जनता पार्टी के लीडर ने। इन्हां समझण की कोशिश करा कि गणित की कहिंदा हैगा, इन्होंने वख-वख अहुदिआं ते काम किया है, उन्हें पता हैगा सब कुछ, एक सगे नूं सद्दिआ। चन्नी साहब सर, तुहाडा बहुत स्वागत है। फतेह जंग सिंह बाजवा ये कांग्रेस के बुलारे है, तो विधायक ने पंजाब के कादियों तो, लंबा तजर्बा इन्हों का। जो सरकार केंद्र सरकार उत्ते सवाल कर, तो फिर सूबा सरकार को सवाल करना बनता कि वैट के मामले उन्होंने किया। फतेह जंग सिंह बाजवा सर, तुहाडा बहुत स्वागत है। डॉक्टर राजीव खोसला साडा मौजूद रहणगे, तुहाडी फतेह प्रवान है जी। डॉक्टर राजीव खोसला साडा मौजूद रहणगे, इकोनमिस्ट ने, अर्थ शास्त्री ने, तो अर्थचारे दे लई सब कुछ हो रहा, तो अर्थचारा हुंदा तो फिर आम जनता आम लोग उन्होंने बेचारा क्यों साबित करने की कोशिश की जा रही है। डॉक्टर राजीव खोसला सर, तुहाडा बहुत स्वागत है। सब तो पहला सवाल मैं चनी साहब तुहानू करना चाहूँगा। चनी साहब, तेल डी कंट्रोल है, तुहाडे हाथ बस कुछ नहीं? देखो जी, जो तेल है वह इंटरनेशनल प्राइसिस के नाल लिंक किया हुआ है, काफ़ी देर तो लिंक है, और मेनली जिहड़ियां इंटरनेशनल प्राइस है उन्होंने नाल ही चलता है। और जो तुम थोड़ी जी बैकग्राउंड मेरे को जानना चाहोगे तो मैं वो अर्ज कर दिना है कि जदों एक कोरोना की मार पई सारी दुनिया के लॉकडाउन हो गया, उदों जी तेल की खपत सी बहुत घट सी, और ईवन इतों तक भी हालात सके कि क्रूड ऑयल जोड़ा हैगा उन्होंने रख की जगह भी नहीं सी, क्योंकि प्रोडक्शन चल रही थी तो अगे कंजप्शन नहीं सी, रिफाइनरीज का भी पूरा काम नहीं हो रहा। हुण की हो गया कि जिवें जिवें लॉकडाउन खुल्या हैगा, जिहड़े ओपेक कंट्रीज हैगे ने, जिहड़ा उन्होंने अपना नुकसान झेलिया जो लॉकडाउन सीगा वर्ल्डवाइड,
ਤੇ ਹੁਣ ਉਹਨਾਂ ਨੇ ਜਿਹੜੀ ਇਹ ਆਇਲ ਪ੍ਰਾਈਸਿਸ ਹੈਗੀਆਂ ਨੇ ਇਹ ਜਿਹੜੀਆਂ $35 ਪਰ ਬੈਰਲ ਦੇ ਸੀਗੀਆਂ ਉਹ ਰੀਸੈਂਟਲੀ 48-50 ਨੂੰ ਟੱਚ ਕਰ ਗਈਆਂ ਨੇ ਔਰ ਉਹਨਾਂ ਨੇ ਜਿਹੜਾ ਆਪਣਾ ਹੁਣ ਉਹਨਾਂ ਨੂੰ ਲੱਗਦਾ ਹੈਗਾ ਕਿ ਜਿਸ ਜਿਸ ਤਰ੍ਹਾਂ ਆਇਲ ਦੀ ਜੇ ਕੰਜਪਸ਼ਨ ਵਧੇਗੀ ਉਹਦੇ ਨਾਲ ਨਾਲ ਇਹ ਜਿਹੜੀ ਆਇਲ ਪ੍ਰਾਈਸਿਸ ਹੈਗੀਆਂ ਨੇ ਉਹਨਾਂ ਠੀਕ ਨੂੰ ਹੈ ਉਹ ਚੰਨੀ ਸਾਹਿਬ ਆਪਣਾ ਸਰ, ਜਿਹੜਾ ਮੇਰੇ ਤੋਂ ਵੀ ਇੱਕ ਕਾਫੀ ਡਾਟਾ ਵੱਧ ਲੈ ਜਾਏਗਾ। ਲਓ, 6 ਸਾਲ ਵਿੱਚ ਕਰੂਡ ਆਇਲ ਹੈ 60% ਸਸਤਾ ਹੁੰਦਾ, ਐਕਸਾਈਜ਼ ਡਿਊਟੀ 8 ਗੁਣਾ ਵਧਾਈ ਜਾਂਦੀ ਹੈ। ਇੱਕ ਪਾਸੇ ਤੁਸੀਂ ਸਾਰੇ ਦਾਅਵਾ ਕਰਦੇ ਹੋ ਕਿ ਕੌਮਾਂਤਰੀ ਬਾਜ਼ਾਰ ਦੀਆਂ ਕੀਮਤਾਂ ਦੇ ਹਿਸਾਬ ਨਾਲ ਇਹ ਸਭ ਕੁਝ ਤੈਅ ਕਰਦੇ ਹਾਂ, ਡੀ ਕੰਟਰੋਲ ਹੈ, ਸਾਡੇ ਹੱਥ ਵਸ ਕੁਝ ਨਹੀਂ ਹੈਗਾ, ਉਸ ਦੇ ਬਾਵਜੂਦ ਕਰੂਡ ਆਇਲ ਦੀਆਂ ਕੀਮਤਾਂ ਤੁਹਾਡੇ ਸਾਹਮਣੇ ਪਈਆਂ, ਮੈਂ ਤੁਹਾਨੂੰ ਡਾਟੇ ਦੱਸਦੇ ਆ, ਸਰਕਾਰ ਬੇਬਸ ਹੈ ਜਾਂ ਸਰਕਾਰ ਨੂੰ ਪੈਟਰੋਲ ਡੀਜ਼ਲ ਤੋਂ ਇਲਾਵਾ ਹੋਰ ਕੁਝ ਨਹੀਂ ਦਿਖਦਾ ਕਿ ਇੱਥੇ ਜਨਤਾ ਨੂੰ ਮਾਰੋ ਜਿੰਨਾ ਮਾਰਿਆ ਜਾ ਸਕਦਾ? ਦੇਖੋ ਇਹਦੇ 'ਚ ਇਸ ਸੰਬੰਧ 'ਚ ਮੈਂ ਇਹ ਕਹਾਂਗਾ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਕਰੋਨਾ ਹੈਗਾ, ਕਰੋਨਾ ਦੀ ਮਾਰ ਪੈਣ ਦੇ ਨਾਲ, ਲੋਕਡਾਊਨ ਹੋਣ ਦੇ ਨਾਲ, ਜਿੰਨੀਆਂ ਵੀ ਚਾਹੇ ਸੈਂਟਰ ਦੀ ਸਰਕਾਰ ਹੈ ਚਾਹੇ ਸਟੇਟ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਮਾਲੀਏ ਦਾ ਬਹੁਤ ਵੱਡਾ ਨੁਕਸਾਨ ਹੋਇਆ। ਔਰ ਉਹ ਜਿਹੜਾ ਜਿਸ ਤਰ੍ਹਾਂ ਆਪਾਂ ਸਾਰੀ ਮਸ਼ੀਨਰੀ ਚਲਾਉਣੀ ਹੈਗੀ, ਸਾਰੇ ਮਹਿਕਮੇ ਚਲਾਉਣੇ ਹੈਗੇ ਨੇ, ਸਾਰੇ ਖਰਚੇ ਕਰਨੇ ਹੈਗੇ ਨੇ, ਜੇ ਤੁਸੀਂ ਸਾਰਾ ਡੇਟਾ ਦੇਖੋਗੇ ਜਿੱਥੇ ਸੈਂਟਰ ਐਕਸਾਈਜ਼ ਦੀ ਡਿਊਟੀ ਵਧੀ ਹੈ ਉਹਦੇ ਨਾਲ ਨਾਲ ਕੋਈ ਵੀ ਸਟੇਟ ਨਹੀਂ ਪਿੱਛੇ ਹਟੀ। ਜਿਵੇਂ ਚਾਹੇ ਜੇ ਦਿੱਲੀ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਈਵਨ ਕਰੋਨਾ ਟੈਕਸ ਵੀ ਲਾਇਆ ਹੈਗਾ, ਅਤੇ ਇਹ ਐਕਸਾਈਜ਼ ਦੀ ਜਿਹੜੀ ਹੈਗੀ ਹੈ। ਚੰਨੀ ਸਾਹਿਬ, ਫਿਰ ਸਿੱਧੇ ਸ਼ਬਦਾਂ ਵਿੱਚ ਤੁਸੀਂ ਇਹ ਕਹਿ ਦਿਓ ਨਾ ਕਿ ਡੀ ਕੰਟਰੋਲ ਨਹੀਂ ਹੈਗਾ, ਸਾਡੇ ਕੰਟਰੋਲ 'ਚ ਹੈ। ਮੈਂ ਫਿਰ ਚਰਚਾ ਅੱਗੇ ਵਧਾ ਲੈਂਦਾ। ਦੋ ਚੀਜ਼ਾਂ ਨੇ ਇਹਦੇ ਵਿੱਚ, ਇਹ ਦੋ ਪਹਿਲੂ ਨੇ। ਇੱਕ ਹੈਗਾ ਕਿ ਜਿਹੜੀਆਂ ਇੰਟਰਨੈਸ਼ਨਲ ਪ੍ਰਾਈਸਿਸ ਨੇ, ਇੱਕ ਉਹ ਚੀਜ਼ ਹੈਗਾ। ਇੱਕ ਜਿਹੜੀ ਅਥਾਰਟੀ ਹੈਗੀ ਹੈ ਸਟੇਟ ਗਵਰਨਮੈਂਟ ਕੋਲ ਔਰ ਸੈਂਟਰਲ ਗਵਰਨਮੈਂਟ ਕੋਲ ਐਕਸਾਈਜ਼ ਦੀ ਔਰ ਵੈਟ ਦੀ ਔਰ ਐਡੀਸ਼ਨਲ ਵੈਟ ਦੇ ਉੱਪਰ ਟੈਕਸ ਲਗਾ ਦੀ, ਇਹ ਦੋਨਾਂ ਸਰਕਾਰਾਂ ਦੇ ਕੋਲ ਠੀਕ ਹੈ ਸਰ, ਠੀਕ ਹੈ। ਕਰੂਡ ਆਇਲ ਦੀ ਕੀਮਤ ਸਾਡੇ ਕੋਲ ਪਈ $105 ਪ੍ਰਤੀ ਬੈਰਲ ਸੀ ਅਪ੍ਰੈਲ 2014 ਦਾ ਡਾਟਾ, ਜੂਨ 2020 ਵਿੱਚ 42.75 ਡਾਲਰ ਪ੍ਰਤੀ ਬੈਰਲ ਹੈ। ਫਤਿਹਜੰਗ ਸਿੰਘ ਬਾਜਵਾ, ਇਹਦਾ ਮਤਲਬ ਮੈਨੂੰ ਇਹ ਸਮਝ ਆਉਂਦਾ ਹੈ ਕਿ ਤੁਸੀਂ ਦੋਨੋਂ ਹੀ ਧਿਰਾਂ, ਚਾਹੇ ਉਹ ਸੂਬਾ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਮੈਂ ਤੁਹਾਨੂੰ ਕਾਂਗਰਸ ਧਿਰ ਨਹੀਂ, ਮੈਂ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਵੀ ਧਿਰ ਮੰਨ ਕੇ ਚੱਲ ਰਿਹਾ, ਦੋਨੋਂ ਹੀ ਧਿਰਾਂ ਇੱਕ ਦੂਜੇ ਦੇ ਉੱਤੇ ਬਸ ਸਕੋਰ ਕਰਨ ਦੀ ਕੋਸ਼ਿਸ਼ ਵਿੱਚ ਹੈ, ਅਸਲ ਵਿੱਚ ਦੋਨੋਂ ਹੀ ਹਿੱਸੇਦਾਰ ਹੈ। ਫਤਿਹਜੰਗ ਸਿੰਘ ਬਾਜਵਾ, ਦੇਖੋ ਕੇਪੀ ਜੀ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਔਰ ਇਹ ਗੱਲ ਸਮਝਣ ਦੀ ਲੋੜ ਹੈ। ਆਪਾਂ ਭਾਈਜਾਨ ਚੰਨੀ ਜੀ ਨੇ ਵੀ ਐਕਸਪਲੇਨ ਕੀਤਾ, ਮੈਂ ਵੀ ਇੱਕ ਮਿੰਟ ਲਵਾਂਗਾ। ਅੱਜ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਰੂਡ ਆਇਲ ਦੀ ਜਿਹੜੀ ਪ੍ਰਾਈਸ ਹੈ ਉਹ $42 ਪ੍ਰਤੀ ਬੈਰਲ ਹੈ ਔਰ ਇੱਕ ਬੈਰਲ ਦੇ ਵਿੱਚ 159 ਲੀਟਰ ਤੇਲ ਹੁੰਦਾ, ਕਰੂਡ ਆਇਲ ਹੁੰਦਾ। ਤੇ ਅੱਜ ਦਾ ਜਿਹੜਾ ਰੁਪਈਏ ਦਾ ਰੇਟ ਹੈ ਅਗੇਂਸਟ ਡਾਲਰ ਉਹ ₹75.80 ਹੈ। ਜੇ ₹75.80 ਨੂੰ ਮਲਟੀਪਲਾਈ ਕਰ ਲਈਏ 159 ਇੱਕ ਬੈਰਲ ਦੇ ਜਿਹੜੇ ਲੀਟਰ ਤੇਲ ਹੈ ਇਹ ₹3183 ਬਣਦਾ। ਤੇ ਜੇ ₹3183 ਬਣਦਾ, ਕੋਸਟ ਆਫ ਪੈਟਰੋਲ ਜਿਹੜੀ ਹੈ ਇਹ ₹20.01 ਪ੍ਰਤੀ ਲੀਟਰ ਬਣਦੀ ਹੈ ਔਰ ਇਹਨੂੰ ਜਦੋਂ ਕਰੂਡ ਆਇਲ ਨੂੰ ਆਪਾਂ ਰਿਫਾਇਨਰੀ ਚ ਭੇਜਦੇ ਹਾਂ, ਇਹਨੂੰ ਰਿਫਾਈਨ ਕਰ ਰਹੇ ਹਾਂ, ਇਹਦੀ ਕੋਸਟ ₹5.32 ਪ੍ਰਤੀ ਲੀਟਰ ਇਹਨੂੰ ਰਿਫਾਈਨ ਕਰਨ ਦੀ ਬਣਦੀ ਹੈ। ਇਹਨਾਂ ਦੋਵਾਂ ਨੂੰ ਐਡ ਕਰ ਲਈਏ ਆਪਾਂ ₹20.01 ਨੂੰ ਤੇ ₹5.32 ਨੂੰ, ਇਹਦੀ ਕੋਸਟ ਬਣ ਜਾਂਦੀ ਹੈ ₹25.33 ਪ੍ਰਤੀ ਲੀਟਰ ਪੈਟਰੋਲ ਜੀ। ਇਹਦੇ ਵਿੱਚ ਹੁਣ ਕਮਿਸ਼ਨ ਆ ਜਾਂਦੀਆਂ ਨੇ ਪੈਟਰੋਲ ਪੰਪ ਵਾਲਿਆਂ ਦੀਆਂ, ਸਾਰੇ ਲੌਜਿਸਟਿਕਸ ਆ ਜਾਂਦੇ ਨੇ, ਉਹ ₹3.57 ਪ੍ਰਤੀ ਲੀਟਰ ਉਹਨਾਂ ਦੀ ਕਮਿਸ਼ਨ ਹੈ ਸਾਰੇ ਲੌਜਿਸਟਿਕਸ ਪਾ ਕੇ। ਇਹ ਕੋਸਟ ਆ ਗਈ ₹28.89। ਇਹਦੇ ਤੇ ਹੁਣ ਗੌਰਮੈਂਟ ਕੋਲ ਵੈਟ, ਐਕਸਾਈਜ਼ ਤੇ ਰੋਡ ਟੈਕਸ ਤੇ ਇਨਫਰਾਸਟ੍ਰਕਚਰ ਸੈਸ ਜਿਹੜਾ ਲਾਇਆ 3%, ਇਸ ਸੈਂਟਰ ਦੀ ਸਰਕਾਰ ਨੇ ਉਹ ਲਾਇਆ ₹3। ਹੁਣ ਇੱਕ ਗੱਲ ਸਮਝ ਲਓ ਵੀ ਅੱਜ ਸਾਡੀ ਕੀਮਤ ਪੈਟਰੋਲ ਦੀ ਹੈਗੀ ਹੈ ₹81.63, ਸਾਨੂੰ ਕੋਸਟ ਕਰਦੀ ਹੈ ਮੋਟਾ ਲਾ ਲਓ ₹29। ਇਹਦਾ ਜਿਹੜਾ ਡਿਫਰੈਂਸ ਹੈਗਾ ₹52.54 ਦਾ ਇਹ ਸੈਂਟਰ ਦੀ ਸਰਕਾਰ ਕੋਲ ਹੈ। ਤੇ ਜੇ ਇਹਨੂੰ ਸਾਲ ਦੇ ਵਿੱਚ ਅਸੀਂ ਥਰਡ ਦੁਨੀਆ ਦੇ ਵਿੱਚ
ਥਰਡ ਵਰਲਡ ਮਤਲਬ ਸਟੇਜ ਤੇ ਆਨੇ ਆ ਵੀ ਅਸੀਂ ਤੀਜੇ ਨੰਬਰ ਤੇ ਸਾਰਿਆਂ ਨੂੰ ਵੱਧ ਖਪਤ ਪੈਟਰੋਲ ਤੇ ਡੀਜ਼ਲ ਦੀ ਇੰਡੀਆ 'ਚ ਹੈ। ਇਹਨੂੰ ਜੇ ਆਪਾਂ ਹੁਣ ਕਰ ਲਈਏ ਤੇ ਇਹਨੂੰ ਮਲਟੀਪਲੀਕੇਸ਼ਨ ਕਰ ਲਈਏ ਸਾਰੀ ਤੇ 7 ਲੱਖ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੂੰ ਬਚਦਾ ਹੈ ਹਰ ਸਾਲ ਤੇ 5 ਸਾਲਾਂ 'ਚ ਲਾ ਲਓ ਇਹ ਜਿੰਨਾ ਬਚਿਆ ਹੈ 35 ਲੱਖ ਕਰੋੜ ਰੁਪਈਏ ਤੋਂ ਜ਼ਿਆਦਾ ਪੈਸਾ ਸੈਂਟਰ ਦੀ ਸਰਕਾਰ ਨੂੰ। ਇਹ ਹੈਗਾ ਰੀਅਲ ਪਿਕਚਰ ਆਫ ਦ ਪੈਟਰੋਲ ਐਂਡ ਡੀਜ਼ਲ ਪ੍ਰਾਈਸਿਸ ਇਨ ਇੰਡੀਆ। ਮੇਰੀ ਗੱਲ ਸੁਣ ਲਓ ਕਿਉਂਕਿ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਜਿਹੜੀ ਸਰਕਾਰ ਕਿਸੇ ਟਾਈਮ ਤੇ ਇਹ ਕਹਿੰਦੇ ਸੀ ਵੀ ਉਹ ਬਹੁਤ ਹੋ ਗਈ ਮਹਿੰਗਾਈ ਕੀ ਮਾਰ, ਅਬ ਕੀ ਬਾਰ ਮੋਦੀ ਸਰਕਾਰ ਬੜਾ ਰੌਲਾ ਪਾਇਆ। ਜਿਵੇਂ ਦੇਖੋ ਬਾਹਰ ਮੈਂ ਨਾਲ ਗਿਆ ਕੰਟਰੀਜ਼ ਦੀ ਗੱਲ ਕਰਨਾ, ਪਾਕਿਸਤਾਨ ਲੈ ਲਓ, ਸਾਨੂੰ ਇਕਨੋਮਿਕਲੀ ਕਿਤੇ ਪਿੱਛੇ ਆ ਪਰ ਉਹ ਹਰ ਚੀਜ਼ ਦੀ ਜਿਹੜਾ ਹੈਗੀ ਪ੍ਰਾਈਸ ਦਾ ਫਾਇਦਾ ਵੀ ਲੋਕਾਂ ਨੂੰ ਦਿੰਦੇ ਨੇ ਤੇ ਉਹਦਾ ਭਾਰ ਵੀ ਲੋਕਾਂ ਤੇ ਪੈਂਦਾ। ਤੇ ਜੇ ਅੱਜ ਪੈਟਰੋਲ ਦੀ ਕੀਮਤ ਸਾਨੂੰ ਮਾਰਕੀਟ ਦੇ ਵਿੱਚ ਹੋਣੀ ਚਾਹੀਦੀ ਹੈ 29 ਰੁਪਈਏ ਸਾਨੂੰ ਪੈਟਰੋਲ ਮਿਲਣਾ ਚਾਹੀਦਾ ਤੇ ਜੇ ਸੈਂਟਰ ਦੀ ਸਰਕਾਰ ਇੰਨਾ ਪੈਸਾ ਆਪਣੇ ਕੋਲ ਰੱਖਦੀ ਹੈ ਤੇ ਫਿਰ ਉਹ ਕਾਹਦੇ ਤੇ ਖਰਚ ਕਰਦੀ ਹੈ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈਣਾ ਬਾਇਓ ਸਰ, ਬਾਇਓ ਸਰ ਮੈਂ ਮੁੱਦਾ ਸਮਝਣਾ ਤੁਹਾਡੇ ਲੋਕਾਂ ਤੋਂ ਸਾਰਾ ਕੁਝ। ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ। ਹਾਂ, ਤੇਲ ਦਾ ਸਿਆਸੀ ਖੇਲ ਕੀ ਹੈਗਾ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆਊਗੀ। ਜਿਹੜੇ ਪੈਨਲਿਸਟ ਹੈ ਉਹ ਆਪਦੇ ਤਰੀਕੇ ਨਾਲ ਤੁਹਾਨੂੰ ਦੱਸਣਗੇ ਜ਼ਰੂਰ, ਪਰ ਉਹ ਆਪਦੇ ਤਰੀਕੇ ਨਾਲ ਦੱਸਦਿਆਂ ਸਿਆਸਤ ਦੀ ਨਾਕਾਮੀ, ਸਿਆਸਤ ਦੀ ਚਲਾਕੀ ਸਭ ਕੁਝ ਦੱਸ ਜਾਣਗੇ। ਤੁਸੀਂ ਧਿਆਨ ਨਾਲ ਡਿਬੇਟ ਸੁਣਨੀ ਆ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਕੀ ਡੀ ਕੰਟਰੋਲ ਕੀਤਾ ਤੇਲ ਤੇ, ਕਿਹੜੀ ਸਿਆਸਤ ਨੇ ਕੀਤਾ ਕੰਟਰੋਲ? ਪੈਨਲ ਸਾਡਾ ਮੌਜੂਦ ਹੈਗਾ ਖੋਸਲਾ ਜੀ। ਵੈਸੇ ਤਾਂ ਅਕਸਰ ਇਹ ਕਿਹਾ ਜਾਂਦਾ ਕਿ ਅੰਕੜਿਆਂ ਦੇ ਨਾਲ ਜੇ ਅਸੀਂ ਸਮਝਾਉਣਾ ਸ਼ੁਰੂ ਕਰ ਦਈਏ ਤਾਂ ਅਸੀਂ ਉਦੋਂ ਇਹ ਅੰਕੜੇ ਵਰਤੇ ਜਦੋਂ ਅਸੀਂ ਕਿਸੇ ਨੂੰ ਕਨਫਿਊਜ਼ ਕਰਨਾ ਹੁੰਦਾ। ਖੋਸਲਾ ਸਾਹਿਬ, ਸਾਡੀ ਡਿਟੇਲ ਸਾਰੀ ਚੱਲ ਰਹੀ ਹੈ ਗ੍ਰਾਫਿਕਸ ਦੇ ਜ਼ਰੀਏ। ਮੇਰਾ ਮੋਟਾ ਜਿਹਾ ਸਵਾਲ ਆ, ਜੋ ਫਤਿਹਜੰਗ ਬਾਜਵਾ ਹਰਾਂ ਨੇ ਰੱਖਿਆ, ਮੈਂ ਇਹਨਾਂ ਦੀ ਪੋਲਿਟਿਕਸ ਵੀ ਸਮਝਣੀ ਹੈ। ਇਹਨਾਂ ਨੇ ਮੋਟਾ ਮੋਟਾ ਦੱਸਤਾ ਕਿ 29 ਰੁਪਏ ਸਾਡਾ ਬੇਸ ਪ੍ਰਾਈਸ ਬਣਦਾ ਜੇ ਅਸੀਂ ਰਿਫਾਈਨ ਵੀ ਕਰ ਲਈਏ ਤੇਲ ਨੂੰ, ਉਹਦੀ ਕੀਮਤ ਸਾਰਾ ਕੁਝ ਕੱਢ ਕੇ, ਉਸ ਤੋਂ ਬਾਅਦ ਸਰਕਾਰ ਟੈਕਸ ਲਾਉਂਦੀ ਹੈ। ਖੋਸਲਾ ਜੀ, ਮੇਰਾ ਸਵਾਲ ਇਹ ਹੈ, ਸਰਕਾਰ ਕੋਲ ਹੋਰ ਕੋਈ ਹੱਲ ਨਹੀਂ ਹੈਗਾ ਕਿ ਇੰਨਾ ਮੋਟਾ ਟੈਕਸ ਸਰਕਾਰ ਲਾਉਂਦੀ ਹੈ, ਚਾਹੇ ਉਹ ਸਟੇਟ ਗੌਰਮੈਂਟ ਚਾਹੇ ਸੈਂਟਰ ਗੌਰਮੈਂਟ ਹੈ, ਇਹ ਦੋਨੋਂ ਇੱਕ ਦੂਜੇ ਵਿਰੁੱਧ ਸਕੋਰ ਕਰਦੇ ਪਏ ਆ, ਪਰ ਸੱਚ ਕੋਈ ਵੀ ਨਹੀਂ ਦੱਸਦਾ ਪਿਆ ਕਿ ਅਸਲ ਵਿੱਚ ਕਹਾਣੀ ਹੈ ਕੀ ਹੈ। ਖੋਸਲਾ ਸਾਹਿਬ, ਜੇ ਤੁਹਾਨੂੰ ਕੋਈ ਕਹਾਣੀ ਸਮਝ ਆਉਂਦੀ ਹੈ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ। ਮੈਂ ਦੱਸ ਦਿੰਦਾ ਜੀ, ਪਹਿਲਾਂ ਤਾਂ MLA ਸਾਹਿਬ ਨੇ ਬਹੁਤ ਸੋਹਣਾ ਵਿਸ਼ਲੇਸ਼ਣ ਦੱਸਿਆ, ਪਰ ਇੱਕ ਚੀਜ਼ ਵਿੱਚ ਉਹਨਾਂ ਨੇ ਜਿਹੜੀ ਚੀਜ਼ ਰਹਿ ਗਈ ਹੈ ਉਹਦੀ ਮੈਂ ਐਡੀਸ਼ਨ ਕਰਨਾ ਚਾਹੁੰਦਾ, ਤੁਸੀਂ ਇਜਾਜ਼ਤ ਦਿਓ ਤਾਂ ਮੈਂ ਉਹਨੂੰ ਐਡ ਕਰਦਾ ਜੀ। ਬਿਲਕੁਲ ਬਿਲਕੁਲ ਕਰੋ ਜੀ, ਕਰੋ। ਜਿਹੜਾ ਇਥਾਨੋਲ ਹੈ 2017 ਤੋਂ ਬਾਅਦ ਬੜੀ ਇੱਕ ਯੂਨੀਕ ਜੀ ਇੱਕ ਜਿਹੜਾ ਡਿਸੀਜਨ ਹੈ ਸਰਕਾਰ ਨੇ ਲਿੱਤਾ, ਕੇਂਦਰ ਸਰਕਾਰ ਨੇ, ਜਿਹੜਾ ਇਥਾਨੋਲ ਹੈ ਉਹਦਾ 10% ਇਹ ਕਹਿਤਾ ਕਿ ਵਿੱਚ ਪੈਟਰੋਲ 90% ਹੋਏਗਾ ਜਾਂ ਡੀਜ਼ਲ 90% ਹੋਏਗਾ, ਕਾਰ ਔਰ ਟਰੱਕ ਦੇ ਵਿੱਚ 10% ਜਿਹੜਾ ਹੋਏਗਾ ਇਥਾਨੋਲ ਹੋਏਗਾ। ਇਥਾਨੋਲ ਦੀ ਕੀਮਤ ਜਿਹੜੀ ਹੈ ਉਹ ਪੈਟਰੋਲ ਡੀਜ਼ਲ ਦੇ ਮੁਕਾਬਲੇ ਬਹੁਤ ਘੱਟ ਹੈ, 5 ਰੁਪਈਏ ਲੀਟਰ, 5 ਰੁਪਈਏ ਦੀ ਪੈਂਦੀ ਹੈ ਸਾਰੀ 10% ਦੀ, ਤੇ ਉਹਦੇ ਉੱਤੇ ਟੈਕਸ ਜਿਹੜਾ ਲੱਗਦਾ ਹੈ, ਜਿਹੜਾ ਉਹਦੇ ਉੱਤੇ ਟੈਕਸ ਲੱਗ ਰਿਹਾ ਉਹ ਪੈਟਰੋਲ ਡੀਜ਼ਲ ਵਾਲਾ ਟੈਕਸ ਲੱਗ ਰਿਹਾ, ਜਿਹੜੀ ਨਵੇਂ ਰਿਵਾਈਜ਼ ਰੇਟਸ ਆ ਜਿਨ੍ਹਾਂ ਦੀ ਸਰ ਨੇ ਗੱਲ ਕੀਤੀ MLA ਸਾਹਿਬ ਨੇ, 31 ਰੁਪਈਏ ਜਿਹੜਾ ਐਕਸਾਈਜ਼ ਡਿਊਟੀ ਉਹ ਵਾਲਾ ਉਹਦੇ ਉੱਤੇ ਟੈਕਸ ਲੱਗਦਾ। ਤਾਂ ਉਹ ਇੱਕ ਹੋਰ ਜ਼ਰੀਆ ਬਣਾਇਆ ਸਰਕਾਰ ਨੇ ਇਨ ਐਡੀਸ਼ਨ ਟੂ ਦੈਟ ਕਿ ਕਿਸ ਤਰੀਕੇ ਦੇ ਨਾਲ ਰੈਵਨਿਊ ਅਰਜਿਤ ਕਰਨਾ, ਮਾਲੀਆ ਕਿਸ ਤਰੀਕੇ ਦੇ ਨਾਲ ਅਰਜਿਤ ਕਰਨਾ ਹੈ। ਹੁਣ ਮੈਂ ਉਹਨਾਂ ਤੁਹਾਡੇ ਸਵਾਲ ਦੇ ਉੱਤੇ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਸਰਕਾਰ ਦੇ ਕੋਲ ਕਿਆ ਹੋਰ ਕੋਈ ਤਰੀਕਾ ਨਹੀਂ ਹੈ, ਵਸੀਲਾ ਨਹੀਂ ਹੈ ਜਿਹਦੇ ਕਰਕੇ ਸਰਕਾਰ ਪੈਸਾ ਲੈ ਸਕਦੀ ਹੈ, ਕਿਆ ਪੈਟਰੋਲ ਡੀਜ਼ਲ ਤੋਂ ਇਲਾਵਾ ਹੋਰ ਕੋਈ ਨਹੀਂ ਹੈ? ਮੈਂ ਤੁਹਾਡਾ ਧਿਆਨ ਲੈ ਕੇ ਜਾਣਾ ਚਾਹੁੰਦਾ ਜੀ, 2014 ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਸਰਕਾਰ ਸੀ, ਉਸ ਵੇਲੇ ਸਰਕਾਰ 99,000 ਕਰੋੜ ਰੁਪਈਆ ਜਿਹੜਾ ਸੀ ਤੇਲ ਤੋਂ ਟੈਕਸਾਂ ਦੇ ਤੌਰ ਤੇ ਅਰਜਿਤ ਕਰਦੀ ਸੀ, ਜਿਹੜਾ ਅੱਜ ਜਿਹੜਾ ਹੈ 3 ਲੱਖ ਕਰੋੜ ਰੁਪਈਆ ਕੇਂਦਰ ਸਰਕਾਰ ਦੇ ਕੋਲ ਇੰਨਾ ਪੈਸਾ ਸਰਕਾਰ ਅਰਜਿਤ ਕਰ ਰਹੀ ਹੈ। ਹੁਣ ਕਿਉਂਕਿ ਕਰੋਨਾ ਹੈ, ਬੜਾ ਯੂਨੀਕ ਕੇਸ ਹੈ, ਕਿਉਂਕਿ ਕਰੋਨਾ ਹੈ ਸਰਕਾਰ ਦੀ ਮਜਬੂਰੀ ਹੈ ਵੀ ਸਰਕਾਰ ਦੇ ਕੋਲ ਕਾਰਪੋਰੇਟ ਟੈਕਸ ਤੋਂ ਜਾਂ ਇਨਕਮ ਟੈਕਸ ਤੋਂ ਪੈਸੇ ਨਹੀਂ ਆ ਰਹੇ, ਤਾਂ ਸਰਕਾਰ ਦੇ ਲਈ ਸਭ ਤੋਂ ਸੌਖਾ ਕੰਮ ਸੀਗਾ ਕਿ ਤੇਲ ਦੇ ਉੱਤੇ ਟੈਕਸ ਲਾ ਦੇ, ਜਦਕਿ ਇਹਦਾ ਵੇ ਆਊਟ ਇਹ ਸੀਗਾ ਕਿ ਸਰਕਾਰ ਫਿਸਕਲ ਡੈਫਿਸਿਟ ਨੂੰ ਵਧਣ ਦਿੰਦੀ, ਵਿੱਤੀ ਘਾਟੇ ਨੂੰ ਵਧਣ ਦਿੰਦੀ, ਬਾਹਰੋਂ ਦੀ ਪੈਸਾ
ਲੈ ਕੇ ਆਉਂਦੀ ਬੋਰੋ ਕਰਦੀ ਇਹਨਾਂ ਚੀਜ਼ਾਂ ਨੂੰ ਛੱਡਦੇ ਨੇ ਵੀ ਜਿਹੜੀਆਂ ਕੰਪਨੀਆਂ ਨੇ ਸਟੈਂਡਰਡ ਐਂਡ ਪੂਅਰ ਫਿਚ ਜਾਂ ਮੂਡੀਜ਼ ਕੀ ਕਰਨਗੀਆਂ ਸਾਨੂੰ ਪੈਸਾ ਸਾਡੀ ਰੇਟਿੰਗ ਨਹੀਂ ਆਏਗੀ ਇਨਵੈਸਟਮੈਂਟ ਨਹੀਂ ਆਏਗੀ ਸਰਕਾਰ ਇੱਕੋ ਹੀ ਚੀਜ਼ ਨੂੰ ਡੰਕਾ ਵਜਾ ਰਹੀ ਹੈ ਸਰਕਾਰ ਦਾ ਜਿਹੜੀ ਮਨਸ਼ਾ ਹੈ ਉਹ ਇਹੀ ਹੈ ਵੀ ਜਿਹੜੀਆਂ ਕੰਪਨੀਆਂ ਨੇ ਜਿਹੜੀਆਂ ਰੇਟਿੰਗ ਏਜੰਸੀਜ਼ ਨੇ ਇਹਨਾਂ ਦੇ ਉੱਤੋਂ ਇਹਨਾਂ ਤੋਂ ਚੰਗੀ ਰੇਟਿੰਗ ਲੈ ਕੇ ਬਾਹਰੋਂ ਦੀ ਪੈਸਾ FDI ਤੋਂ ਅਰਜਿਤ ਕਰਨਾ ਸਰਕਾਰ ਇੱਕੋ ਹੀ ਸਿਧਾਂਤ ਤੇ ਚੱਲ ਰਹੀ ਹੈ ਜਦਕਿ ਇਸ ਵੇਲੇ ਰਿਕੁਆਇਰਮੈਂਟ ਇਹ ਹੈ ਕਿ ਤੁਸੀਂ ਬੋਰੋ ਕਰੋ ਬਾਹਰੋਂ ਦੀ ਪੈਸਾ ਲੈ ਕੇ ਆਓ ਲੋਕਾਂ ਦੇ ਪ੍ਰਤੀ ਪੈਸਾ ਹੱਥ ਨਾ ਘੁੱਟੋ ਲੋਕਾਂ ਦੇ ਲੋਕਾਂ ਨੂੰ ਪੈਸਾ ਦੇ ਉੱਤੇ ਪੈਸਾ ਲਾਓ ਇਸ ਵੇਲੇ ਜਿਹੜਾ 20 ਲੱਖ ਕਰੋੜ ਰੁਪਈਆ ਸੀਗਾ ਅਸੀਂ ਸਾਰਿਆਂ ਨੇ ਦੇਖਿਆ ਕਿੱਦਾਂ ਯਸ਼ਵੰਤ ਸਿਨਹਾ ਜੀ ਨੇ ਆਪ ਕਹਿਤਾ ਬੀਜੇਪੀ ਦੇ ਪ੍ਰਵਕਤਾ ਨੇ ਜੀ ਉਹਨਾਂ ਨੇ ਆਪ ਕਹਿਤਾ ਪੁਰਾਣੇ ਫਾਈਨਾਂਸ ਮਿਨਿਸਟਰ ਨੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਇਹਦੇ ਚੋਂ ਸਾਰਾ 1,86,000 ਕਰੋੜ ਰੁਪਈਆ ਐਕਚੁਅਲ ਲੋਕਾਂ ਦੇ ਉੱਤੇ ਖਰਚਾ ਹੋ ਰਿਹਾ ਤਾਂ ਇਹ ਸਾਰੇ ਘਟਨਾਕ੍ਰਮ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਏਦਾਂ ਲੱਗਦਾ ਸਰਕਾਰ ਜਿਹੜੀ ਹੈ FDI ਦੇ ਉੱਤੇ ਹੀ ਰਿਲਾਈ ਕਰ ਰਹੀ ਹੈ ਔਰ ਸੌਖਾ ਤਰੀਕਾ ਤੇਲ ਨੂੰ ਤੇਲ ਦੇ ਉੱਤੇ ਜਿਹੜਾ ਹੈ ਖਰਚਾ ਤੇਲ ਦੇ ਉੱਤੋਂ ਦੀ ਪੈਸਾ ਜਿਹੜਾ ਅਰਜਿਤ ਕੀਤਾ ਜਾਵੇ ਅਜੀਤ ਖੋਸਲਾ ਜੀ ਇੱਕ ਚੀਜ਼ ਹੋਰ ਸਮਝਾ ਦਿਓ ਸੈਂਟਰ ਜਿਸ ਤਰੀਕੇ ਨਾਲ ਟੈਕਸ ਇੰਪੋਜ਼ ਕਰਦੀ ਹੈ ਸਟੇਟ ਗੌਰਮੈਂਟ ਮਜਬੂਰ ਹੋ ਜਾਂਦੀ ਹੈ ਸਟੇਟ ਗੌਰਮੈਂਟ ਉਸ ਚੀਜ਼ ਨੂੰ ਰਿਲੈਕਸ ਕਰ ਸਕਦੀ ਹੈ ਕਿ ਜਿਹੜਾ ਆਪਣਾ ਵੈਟ ਹੈ ਵੈਲਿਊ ਐਡਡ ਟੈਕਸ ਹੈ ਉਹਦੇ ਵਿੱਚ ਕਟੌਤੀ ਕਰ ਸਕਦੀ ਹੈ ਨਹੀਂ ਤਾਂ ਇਹਨਾਂ ਨੂੰ ਸਿਆਸਤ ਕਰਨ ਦਾ ਮੌਕਾ ਤਾਂ ਦੋਨਾਂ ਨੂੰ ਮਿਲਦਾ ਪਿਆ ਦੋਨੋਂ ਇੱਕ ਦੂਜੇ ਵਿਰੁੱਧ ਸਿਆਸਤ ਕਰਦੇ ਪਏ ਆ ਮੈਂ ਸੈਂਟਰ ਸਾਈਜ਼ ਤੇ ਵੈਟ ਨੂੰ ਸਮਝਣਾ ਚਾਹੁੰਦਾ KP ਜੀ ਇਸ ਵੇਲੇ ਤੁਸੀਂ ਤਾਂ ਤੁਹਾਡਾ ਸਵਾਲ ਦਾ ਮੈਂ ਜਵਾਬ ਫੇਰ ਦੇ ਰਿਹਾ ਮੈਨੂੰ ਇੱਕ ਚੀਜ਼ ਤਾਂ ਮੈਂ ਤੁਹਾਡੇ ਨੋਟਿਸ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਔਰ ਤੁਹਾਡੇ ਥਰੂ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦਾ ਵੀ GST ਦੇ ਅੰਡਰ ਕਿਉਂ ਨਹੀਂ ਆ ਸਕਦਾ ਇਸ ਵੇਲੇ ਤੇਲ ਕਿਉਂ ਸਰਕਾਰਾਂ ਜਿਹੜੀਆਂ ਨੇ GST ਤੋਂ ਕਤਰਾਉਂਦੀਆਂ ਫਿਰਦੀਆਂ ਨੇ ਕਿਉਂ ਤੇਲ ਨੂੰ GST ਦੇ ਵਿੱਚ ਨਹੀਂ ਲੈ ਕੇ ਆ ਰਹੇ ਬਹੁਤ ਹੀ ਵਧੀਆ ਸਵਾਲ ਲੈ ਕੇ ਆਏ ਤੁਸੀਂ ਇਸ ਡਿਬੇਟ ਦਾ ਹਿੱਸਾ ਹੋਣਾ ਚਾਹੀਦਾ ਚੰਨੀ ਸਾਹਿਬ ਜੀ ਤੁਸੀਂ ਤਾਂ ਬਹੁਤ ਆਂਕੜਿਆਂ ਨੂੰ ਸਮਝਦੇ ਹੋ ਬਹੁਤ ਗਿਣਤੀ ਨੂੰ ਸਮਝਦੇ ਹੋ ਇੱਕ ਦੇਸ਼ ਇੱਕ ਟੈਕਸ ਦੀ ਗੱਲ ਕਰਦੇ ਹੋ ਮੈਂ ਆ ਰਿਹਾ ਖੋਸਲਾ ਸਾਹਿਬ ਤੁਹਾਡੀ ਗੱਲ ਮੈਂ ਪੂਰੀ ਕਰਵਾਊਂਗਾ ਇੱਕ ਦੇਸ਼ ਇੱਕ ਟੈਕਸ ਸਾਰੀ ਤੇ ਇੱਕ ਦੇਸ਼ ਇੱਕ ਰਾਸ਼ਨ ਕਾਰਡ ਸਭ ਕੁਝ ਇੱਕ ਇੱਕ ਤੁਸੀਂ ਕਰਦੇ ਹੋ GST ਦੇ ਅੰਡਰ ਕਿਉਂ ਨਹੀਂ ਆ ਰਿਹਾ ਤੇਲ ਚੰਨੀ ਸਾਹਿਬ ਜੀ ਜੀ ਚੰਨੀ ਸਾਹਿਬ ਬੋਲੋ ਹਾਂਜੀ ਸਭ ਤੋਂ ਪਹਿਲਾਂ ਤੇ ਮੈਂ ਥੋੜਾ ਜਿਹਾ ਬੈਕਗ੍ਰਾਉਂਡ ਜਾਊਂਗਾ ਕਿ ਜਿਹੜੀ ਸਟੇਟਮੈਂਟ ਮੇਰੇ ਟੁੱਟਵੀਰ ਫਤਿਹ ਜੀ ਨੇ ਦਿੱਤੀ ਹੈਗੀ ਹੈ ਕਿ ਪਾਕਿਸਤਾਨ ਦੇ ਨਾਲ ਸਾਡਾ ਕੰਪੈਰੀਜ਼ਨ ਕੀਤਾ ਜੋ ਪਾਕਿਸਤਾਨ ਦੀ ਵਿੱਤੀ ਹਾਲਤ ਹੈ ਚੰਨੀ ਸਾਹਿਬ ਮੇਰੀ ਗੁਜ਼ਾਰਿਸ਼ ਹੈ ਚੰਨੀ ਸਾਹਿਬ ਮੇਰੀ ਗੁਜ਼ਾਰਿਸ਼ ਹੈ ਆਪਾਂ ਪਾਕਿਸਤਾਨ ਦਾ ਕੰਪੈਰੀਜ਼ਨ ਨਾ ਕਰੀਏ ਛੱਡ ਦਈਏ ਆਪਾਂ ਛੱਡ ਦਈਏ ਛੱਡ ਦਿਓ ਹਾਂ ਬਾਜਵਾ ਸਾਹਿਬ ਤਾਂ ਸਰਹੱਦ ਤੇ ਬੈਠੇ ਤਾਂ ਪਾਕਿਸਤਾਨ ਉਹਨਾਂ ਮੂੰਹ ਨਿਕਲ ਜਾਂਦਾ ਤੁਹਾਡੀ ਤਾਂ ਪਾਲਿਸੀ ਪਾਕਿਸਤਾਨ ਤੇ ਰਹਿੰਦੀ ਹਮੇਸ਼ਾ ਹਾਂਜੀ ਚੰਨੀ ਸਾਹਿਬ ਬੋਲੋ ਜੀ ਮੈਂ ਤਾਂ ਬਾਰਡਰ ਤੇ ਬੈਠੇ ਜਿਹੜੇ ਦਾ ਡਿਪਟੀ ਕਮਿਸ਼ਨਰ ਰਹੇ ਹਾਂ ਕੋਈ ਮੈਨੂੰ ਵੀ ਉੱਥੋਂ ਦਾ ਥੋੜਾ ਬਹੁਤ ਗਿਆ ਹਾਂ ਐਨੀ ਹੋ ਦੂਸਰਾ ਹੈਗਾ ਕਿ ਜਿਹੜਾ ਸੈਂਟਰਲ ਗਵਰਨਮੈਂਟ ਵੱਲੋਂ ਟੈਕਸ ਲੱਗ ਰਿਹਾ ਹੈਗਾ ਜਾਂ ਐਕਸਾਈਜ਼ ਜਿਹੜੀ ਹੈਗੀ ਹੈ ਉਹ ਰੋਡ ਔਰ ਇਨਫਰਾਸਟ੍ਰਕਚਰ ਤੇ ਜਿਹੜਾ ਪੈਸਾ ਹੈਗਾ ਉਹਦੇ ਵਾਸਤੇ ਲੱਗਦਾ ਔਰ ਜੋ ਮੁੱਦਾ ਇਸ ਵੇਲੇ ਮੋਦੀ ਸਰਕਾਰ ਨੇ ਚੁੱਕਿਆ ਹੋਇਆ ਹੈ ਅਸੀਂ ਦੇਸ਼ ਦੀ ਤਰੱਕੀ ਕਿਵੇਂ ਕਰਨੀ ਹੈ ਸਰ ਮੇਰਾ ਸਵਾਲ ਇਹ ਨਹੀਂ ਸੀ ਚੰਨੀ ਸਾਹਿਬ ਮੇਰਾ ਸਵਾਲ ਇਹ ਨਹੀਂ ਸੀਗਾ ਮੇਰਾ ਸਵਾਲ ਇਹ ਸੀਗਾ ਜੋ ਮਿਸਟਰ ਖੋਸਲਾ ਨੇ ਸਵਾਲ ਰੱਖਿਆ GST ਦੇ ਅੰਡਰ ਕਿਉਂ ਨਹੀਂ ਆ ਰਿਹਾ ਤੇਲ ਉਹ ਗੁਰਦਾ ਬੰਦ ਨਹੀਂ ਹੋਇਆ ਉਹ ਅਜੇ ਜਦ ਸਹਿਮਤੀ ਬਣੇਗੀ ਸਾਰੀਆਂ ਸਟੇਟਾਂ ਦੀ ਕਿਉਂਕਿ ਅਸੀਂ ਫੈਡਰਲ ਸਿਸਟਮ ਦੇ ਵਿੱਚ ਹੈ ਔਰ ਉਹਦੇ ਵਿੱਚ ਸਾਰੀਆਂ ਸਟੇਟਸ ਵੀ ਉਨੀਆਂ ਭਾਗੀਦਾਰ ਨੇ ਜਿੰਨੀ ਹੀ ਸੈਂਟਰ ਹੈਗੀ ਹੈ ਔਰ ਜਦੋਂ ਉਸ ਗੱਲ ਤੇ ਸਹਿਮ ਕਿਉਂਕਿ ਬਹੁਤ ਚੀਜ਼ਾਂ ਹੋ ਗਈਆਂ ਨੇ ਮੇਰਾ ਖਿਆਲ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋਏਗਾ ਜਾਂ ਕਰਨਾ ਪਏਗਾ ਪਰ ਅਜੇ ਇਹਦੀ ਸਹਿਮਤੀ ਨਹੀਂ ਬਣੀ ਇਸ ਕਰਕੇ ਇਹਦੇ ਤੇ GST ਦੇ ਵਿੱਚ ਇਹ ਆਈਟਮ ਨਹੀਂ ਆਏ ਠੀਕ ਹੈ ਸਰ ਬਾਜਾ ਸਾਹਿਬ ਸਟੇਟ ਗਵਰਨਮੈਂਟਸ ਨਹੀਂ ਚਾਹੁੰਦੀਆਂ ਸਿਰਫ ਉਹ ਨਹੀਂ ਚਾਹੁੰਦੀਆਂ ਜਿਹੜੀਆਂ BJP ਦੇ ਅਗੇਂਸਟ ਸਰਕਾਰਾਂ ਜਿੱਥੇ ਪਾਰਟੀ ਦੀਆਂ ਉਹ ਨਹੀਂ ਚਾਹੁੰਦੀਆਂ ਜਾਂ ਸਾਰੀ ਜਿਹੜੀ ਕੌਂਸਲ ਦੀ ਬੈਠਕ ਹੁੰਦੀ ਉਹਦੇ ਵਿੱਚ BJP ਸ਼ਾਸਕ ਪ੍ਰਦੇਸ਼ ਆ ਉਹ ਵੀ ਮਨਾ ਕਰਦੇ ਪਏ ਆ KP ਜੀ ਇੱਕ ਗੱਲ ਮੋਟੀ ਜੀ ਸੁਣ ਲਓ ਇੱਥੇ ਜਿਹੜੇ ਸੈਂਟਰ ਦੀਆਂ ਸਰਕਾਰਾਂ ਨੇ ਕੋਈ ਵੀ ਹੈ ਅੱਜ ਮੈਂ ਇਹ ਗੱਲ ਕਹਿੰਦਾ ਜਦੋਂ ਇਹ ਨਫਾ ਲੋਕਾਂ ਨੂੰ ਪਾਸ ਆਨ ਨਹੀਂ ਹੁੰਦਾ ਉਹਦਾ ਕਾਰਨ ਕੀ ਹੈ ਉਹਦਾ ਮੋਟਾ ਕਾਰਨ ਹੈ ਵੀ ਇਹ ਵੱਡੇ ਹਾਊਸਿਸ ਨੂੰ ਫਾਇਦਾ ਦਿੰਦੇ ਨੇ ਰਿਲਾਇੰਸ ਹੋ ਗਿਆ ਜਿੱਥੋਂ ਇਹਨਾਂ ਨੂੰ ਕੋਈ ਫਾਇਦਾ ਮਿਲਣਾ ਜਿੱਥੋਂ ਲੋਕਾਂ ਨੂੰ ਫਾਇਦਾ ਮਿਲਣਾ ਉਹ ਕਦੀ ਨਹੀਂ ਦੇਣਗੇ ਸਰ ਪੰਜਾਬ ਸਰ ਠੀਕ ਹੈ ਸਰ ਮੈਂ ਸਮਝ ਗਿਆ ਉਹ ਮੈਂ ਸਮਝ ਗਿਆ ਸਰ ਕਾਰਪੋਰੇਟ ਘਰਾਣਿਆਂ ਦਾ ਮੁੱਦਾ ਹੈਗਾ ਠੀਕ ਹੈ ਬਾਜਾ ਸਾਹਿਬ ਮੇਰਾ ਸਵਾਲ ਹੈ ਪੰਜਾਬ ਵਿਰੋਧ ਤਾਂ ਨਹੀਂ ਕਰਦਾ ਇਸ ਦਾ ਜਾਂ ਕਰਦਾ ਨਹੀਂ ਵਿਰੋਧ ਮੇਰੀ ਗੱਲ ਨਹੀਂ ਸਮਝਦੇ ਜਿੱਦਾਂ ਚੰਨੀ ਜੀ ਨੇ ਗੱਲ ਕੀਤੀ ਹੈ ਵੀ ਸਾਡਾ ਫੈਡਰਲ ਸਿਸਟਮ ਹੈ ਜੋ ਸੈਂਟਰ ਨੇ ਕਰਨਾ ਜੋ ਸਰਕਾਰਾਂ ਕੋਲ ਆਪਣਾ ਥੋੜਾ ਬਹੁਤਾ
ਜਿਹੜਾ ਉਹਨਾਂ ਕੋਲ ਹੈਗਾ ਹਿੱਸਾ ਉਹ ਵੀ ਕਰ ਦਿੰਦੇ ਨੇ। ਦੇਖੋ ਪੰਜਾਬ ਦੇ ਵਿੱਚ ਮੈਂ ਜਿੱਥੋਂ ਤੱਕ ਮੰਨਦਾ ਮੈਨੂੰ ਪਤਾ ਹੈ ਵੈਟ ਜ਼ਿਆਦਾ ਲੱਗੀ ਹੋਈ ਹੈ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੂਜੇ ਸੂਬਿਆਂ ਨਾਲੋਂ ਮਹਿੰਗਾ ਕਿਉਂਕਿ ਵੈਟ ਜ਼ਿਆਦਾ ਲੱਗਾ ਪੰਜਾਬ ਕੋ ਜੇ ਕੋਈ ਜ਼ਰੀਆ ਨਹੀਂ ਦਿੱਤਾ ਇਹਨਾਂ ਨੇ ਕਿਹਾ ਵੀ ਸੌਖਾ ਤਰੀਕਾ ਪੈਟਰੋਲ ਤੇ ਡੀਜ਼ਲ ਤੇ ਲਾ ਦਿਓ ਮੈਂ ਉਹਦੇ ਦੇਖੋ ਜੇ ਤੁਸੀਂ ਇਹੋ ਹੀ ਪੈਟਰੋਲ ਡੀਜ਼ਲ 30 ਰੁਪਏ 29 ਰੁਪਏ ਕਰ ਦਿਓ ਤੇ ਕਿਸੇ ਨੂੰ ਕੋਈ ਮਾਈਂਡ ਨਹੀਂ ਕਰਦਾ ਵੀ 32-33 ਰੁਪਏ ਹੋ ਜੇ ਪਰ ਜਦੋਂ ਤੁਸੀਂ ਇੰਨਾ 18 ਟਾਈਮ ਫਲਕਚੁਏਟ ਕੀਤਾ 18 ਦਿਨਾਂ 'ਚ ਔਰ ਇਹ ਕਦੀ ਨਹੀਂ ਹੋਇਆ ਇੱਦਾਂ ਮੋਦੀ ਸਾਹਿਬ ਦੇ ਹਮੇਸ਼ਾ ਹੀ ਇਹ ਗੱਲ ਰਹੀ ਅਸੀਂ ਇਹਨੂੰ ਪੋਲੀਟੀਕਲਾਈਜ਼ ਨਹੀਂ ਕਰ ਰਹੇ ਪਰ ਮੈਂ ਸਮਝਦਾ ਸੈਂਟਰ ਦੇ ਵਿੱਚ ਜੇ ਲੈਟ ਅਸ ਫਿਰ ਲੋਕਾਂ ਦੇ ਤੇ ਖਰਚੇ ਲੋਕਾਂ ਨੂੰ ਕੀ ਬੈਨੀਫਿਟ ਕਹਿੰਦੇ ਜੀ ਇਨਫਰਾਸਟ੍ਰਕਚਰ ਸਰ ਪੰਜਾਬ ਵਿਰੋਧ ਕਰਦਾ ਪੰਜਾਬ ਵਿਰੋਧ ਕਰਦਾ ਜੀਐਸਟੀ ਜੀਐਸਟੀ ਦੇ ਅੰਡਰ ਤੇਲ ਲਿਆਉਣ ਨੂੰ ਪੰਜਾਬ ਵਿਰੋਧ ਕਰਦਾ ਕਿ ਪੰਜਾਬ ਨੂੰ ਜੀਐਸਟੀ ਦਾ ਬਕਾਇਆ ਨਹੀਂ ਮਿਲਦਾ ਜਲਦੀ ਇਸ ਕਰਕੇ ਵਿਰੋਧ ਕਰਦਾ ਜਾਂ ਪੰਜਾਬ ਦੇ ਆਪਦੇ ਹਿੱਤ ਜੁੜੇ ਹੋਏ ਆ ਪੰਜਾਬ ਕੋਲੇ ਮਾਲੀ ਦੇ ਰਿਸੋਰਸਸ ਘੱਟ ਆ ਦੇਖੋ ਮੇਰੀ ਇੱਕ ਗੱਲ ਸੁਣ ਲਓ ਕੇਪੀ ਜੀ ਪੰਜਾਬ ਵਿਰੋਧ ਕਿਸੇ ਚੀਜ਼ ਦਾ ਨਹੀਂ ਕਰਦਾ ਜੀਐਸਟੀ ਸਰਕਾਰਾਂ ਦਿੰਦੀਆਂ ਲੇਟ ਹੋ ਸਕਦੇ ਨੇ ਮੈਂ ਇਹ ਨਹੀਂ ਕਹਿੰਦਾ ਕੋਈ ਏਡਾ ਨਹੀਂ ਵਿਤਕਰਾ ਹੁੰਦਾ ਵੀ ਤੁਸੀਂ ਸਾਲ ਸਾਲ ਲੇਟ ਕਰ ਦਿਓ ਹਾਂ ਜਿੱਥੇ ਕੋਈ ਜਿਹੋ ਜਿਹੀ ਗਵਰਨਮੈਂਟ ਜੇ ਆਪਣੀ ਗਵਰਨਮੈਂਟ ਹੋਏ ਜਿੱਥੇ ਬੀਜੇਪੀ ਦੀ ਹੋਏ ਉੱਥੇ ਹੋ ਸਕਦਾ 2 ਮਹੀਨੇ ਪਹਿਲੇ ਦੇ ਦੇਣ ਇੰਨਾ ਕੀ ਫਰਕ ਰਹਿੰਦਾ ਸਾਨੂੰ ਜੀਐਸਟੀ ਦੇ ਥੱਲੇ ਲੈਣ ਅਸੀਂ ਵੈਲਕਮ ਕਰਾਂਗੇ ਚਲੋ ਠੀਕ ਹੈ ਮੈਂ ਹੋਰ ਛੋਟਾ ਲੋਕਾਂ ਨੂੰ ਉਹਦਾ ਫਾਇਦਾ ਹੈ ਠੀਕ ਹੈ ਠੀਕ ਵੀ ਪਾਸ ਡਾਊਨ ਟੂ ਦਾ ਪੀਪਲ ਠੀਕ ਹੈ ਸਰ ਮੈਂ ਇੱਕ ਹੋਰ ਛੋਟਾ ਜਿਹਾ ਬ੍ਰੇਕ ਲਾਉਂਗਾ ਬ੍ਰੇਕ ਤੋਂ ਵਾਪਸ ਆਉਂਗਾ ਸਵਾਲ ਹੋਰ ਵੀ ਹੋਣਗੇ ਦਿੱਲੀ ਵਿੱਚ ਤੇਲ ਦੀਆਂ ਕੀਮਤਾਂ ਤੁਸੀਂ ਗ੍ਰਾਫਿਕਲੀ ਦੇਖ ਰਹੇ ਹੋ ਬਾਇਆ ਸਾਹਿਬ ਨੇ ਖੁਦ ਇਹ ਮੰਨ ਲਿਆ ਕਿ ਪੰਜਾਬ ਵਿੱਚ ਪੈਟਰੋਲ ਡੀਜ਼ਲ ਮਹਿੰਗਾ ਹੈਗਾ ਪਰ ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਹੈਗਾ ਉੱਥੋਂ ਇੱਕੋ ਆਵਾਜ਼ ਆਉਂਦੀ ਹੈ ਕਿ ਜੇ ਇੱਥੇ ਕੀਮਤਾਂ ਜ਼ਿਆਦਾ ਹੈਗੀਆਂ ਕੁਝ ਕਿਸਾਨਾਂ ਨੇ ਇਹ ਵੀ ਆਵਾਜ਼ ਚੱਕ ਲਈ ਹੈ ਕਿ ਬਲੈਕ ਵੀ ਹੋ ਰਿਹਾ ਜਿਹੜਾ ਸਾਡੀਆਂ ਸਰਹੱਦਾਂ ਲੱਗਦੀਆਂ ਦੂਜੇ ਸੂਬਿਆਂ ਦੇ ਨਾਲ ਉੱਥੋਂ ਤੇਲ ਡੀਜ਼ਲ ਮੰਗਾਇਆ ਜਾਂਦਾ ਜੇ ਕਦੇ ਤੁਸੀਂ ਸਫ਼ਰ ਕਰਦੇ ਹੋਵੋ ਤਾਂ ਪੰਜਾਬ ਤੋਂ ਪਹਿਲਾਂ ਕਈ ਥਾਵਾਂ 'ਤੇ ਪੈਟਰੋਲ ਪੰਪ ਹੈ ਉੱਥੇ ਲਿਖਿਆ ਜਾਂਦਾ ਕਿ ਇੱਥੇ ਪੰਜਾਬ ਨਾਲੋਂ ਸਸਤਾ ਪੈਟਰੋਲ ਡੀਜ਼ਲ ਮਿਲਦਾ ਇਸ ਲਿਖਣ ਦਾ ਮਤਲਬ ਕੀ ਹੈਗਾ ਇਸ ਨੂੰ ਸਮਝਣਾ ਪਵੇਗਾ ਇਸ ਕਾਲਾ ਬਾਜ਼ਾਰੀ ਦੇ ਖੇਲ ਨੂੰ ਵੀ ਸਮਝਣਾ ਪਵੇਗਾ ਇਸ ਕਰਕੇ ਸਵਾਲ ਪੁੱਛ ਰਿਹਾ ਤੇਲ ਦਾ ਸਿਆਸੀ ਖੇਲ ਕੀ ਹੈ ਬ੍ਰੇਕ ਤੋਂ ਬਾਅਦ ਵਾਪਸ ਆ ਰਿਹਾ ਡੀ ਕੰਟਰੋਲ ਕੀਤੇ ਤੇਲ 'ਤੇ ਕਿਹੜੀ ਸਿਆਸਤ ਨੇ ਕੀਤਾ ਕੰਟਰੋਲ ਖੋਸਲਾ ਸਾਹਿਬ ਪੈਟਰੋਲ ਅਤੇ ਡੀਜ਼ਲ 'ਤੇ ਜਿਹੜੀ ਸੈਂਟ ਐਕਸਾਈਜ਼ ਡਿਊਟੀ ਹੈ 14 ਮਾਰਚ 'ਚੋਂ 3 ਰੁਪਏ ਪਰ ਫੀ ਲੀਟਰ ਹੈ ਉਹ ਵਧਾਈ ਗਈ ਸੀ ਸੈਂਟਰ ਸਰਕਾਰ ਵੱਲੋਂ 5 ਮਈ ਨੂੰ ਪੈਟਰੋਲ 'ਤੇ 10 ਰੁਪਏ ਡੀਜ਼ਲ 'ਤੇ 13 ਰੁਪਏ ਕਰ ਦਿੱਤੀ ਗਈ ਅਤੇ ਹੁਣ ਜਿਹੜਾ ਹੈਗਾ ਪੈਟਰੋਲ 'ਤੇ 32.98 ਅਤੇ ਡੀਜ਼ਲ 'ਤੇ 31.83 ਰੁਪਏ ਪ੍ਰਤੀ ਲੀਟਰ ਫੀ ਲੀਟਰ ਐਕਸਾਈਜ਼ ਡਿਊਟੀ ਲੱਗਦੀ ਹੈ ਸਰ ਇਹ ਜ਼ਿੰਮੇਵਾਰੀ ਕਿੰਦੀ ਹੈ ਸੈਂਟਰ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਸਟੇਟ ਦੀ ਬਣਦੀ ਹੈ ਤੁਸੀਂ ਕੇਪੀ ਜੀ ਸੈਂਟਰ ਦੀ ਗੱਲ ਕੀਤੀ ਹੈ ਸਟੇਟ ਦਾ ਵੀ ਟੈਕਸਾਂ ਦੀ ਗੱਲ ਨਹੀਂ ਕੀਤੀ ਸਟੇਟ ਦੇ ਵੀ ਟੈਕਸਾਂ ਸਾਨੂੰ ਲੋੜ ਹੈ ਸਮਝਣ ਦੀ ਮੈਂ ਇਹਦੇ ਚ ਐਡੀਸ਼ਨ ਕਰ ਦਿੰਦਾ 6 ਮਈ ਨੂੰ ਵੈਟ ਜਿਹੜਾ ਹੈ ਪੈਟਰੋਲ ਦੇ ਉੱਤੇ 11.80% ਤੋਂ 15.15% ਹੋ ਜਾਂਦਾ ਜਦਕਿ ਡੀਜ਼ਲ ਦੇ ਵਿੱਚ 20.11 ਤੋਂ 23.3 ਪਹੁੰਚ ਜਾਂਦਾ ਉਸ ਤੋਂ ਬਾਅਦ 15.6 ਨੂੰ ਉਸ ਤੋਂ ਬਾਅਦ ਮੁੜ ਕੇ 15.15% ਜਿਹੜਾ ਹੈ ਪੈਟਰੋਲ ਦੇ ਉੱਤੇ ਉਹ 15.98 ਤੇ ਚੱਲ ਜਾਂਦਾ ਔਰ 23.3 ਤੋਂ 26.43 ਚੱਲ ਜਾਂਦਾ ਟੱਕਰ ਜਿਹੜੀ ਹੈ ਮੁਕਾਬਲੇ ਦੀ ਹੈ ਜੇ ਸੈਂਟਰ ਸਰਕਾਰ ਵਧਾਉਂਦੀ ਹੈ ਤਾਂ ਸਟੇਟ ਸਰਕਾਰ ਵੀ ਕਿਤੇ ਪਿੱਛੇ ਨਹੀਂ ਹੈ ਸੂਬਾਈ ਸਰਕਾਰਾਂ ਨੇ ਕੋਈ ਕਮੀ ਨਹੀਂ ਛੱਡੀ ਫਿਰ ਇਹਨਾਂ ਦੋਨਾਂ ਨੂੰ ਖੋਸਲਾ ਸਾਹਿਬ ਇਹ ਕਹੋ ਨਾ ਇਹਨਾਂ ਨੂੰ ਸਿਆਸਤ ਕਰਨ ਦਾ ਕੋਈ ਹੱਕ ਨਹੀਂ ਗਾ ਇਸ ਮਾਮਲੇ ਤੇ ਨਾ ਬੋਲਣ ਨਾ ਫਿਰ ਦੋਨੋਂ ਹਿੱਸੇਦਾਰ ਹੈ ਤੇਲ ਕਿਥੋਂ ਪਾਉਗੇ ਜੀਐਸਟੀ ਦੇ ਵਿੱਚ ਆਉਣਾ ਚਾਹੀਦਾ ਆ ਰਿਹਾ ਬਾਇਆ ਸਾਹਿਬ ਦੋਨੋਂ ਤੇਰਾ ਜੀਐਸਟੀ ਦੇ ਵਿੱਚ ਲਿਆ ਕੇ ਤਿਆਰ ਨਹੀਂ ਹੈ ਕਿਉਂ ਨਹੀਂ ਲਿਆਉਣੀਆਂ ਕਿਉਂ ਨਹੀਂ ਲਿਆ ਕੇ ਰਾਜੀ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਉਹਦਾ ਕਾਰਨ ਕੀ ਹੈ ਜੇ ਕਿਉਂਕਿ ਜਿਹੜੀ ਸੂਬਾਈ ਸਰਕਾਰ ਹੈ ਕੋਈ ਮਰਜ਼ੀ ਸਰਕਾਰ ਹੋਵੇ ਸੂਬੇ ਦੀ ਉਹਨਾਂ ਸਰਕਾਰਾਂ ਦਾ 1/3 ਤੋਂ ਲੈ ਕੇ 50% ਜਿਹੜਾ ਹੈ 33% ਤੋਂ ਲੈ ਕੇ 50% ਤੱਕ ਦਾ ਰੈਵਨਿਊ ਜਿਹੜਾ ਉਹ ਪੈਟਰੋਲ ਡੀਜ਼ਲ ਦੇ ਤੋਂ ਨਾਲੋਂ ਜਨਰੇਟ ਹੁੰਦਾ ਹੈ ਅਲੱਗ ਅਲੱਗ ਸਰਕਾਰਾਂ ਦਾ 33% ਤੋਂ ਲੈ ਕੇ 50% ਤੱਕ ਪੈਟਰੋਲ ਡੀਜ਼ਲ ਨੈਚੁਰਲ ਗੈਸ ਜਿਹੜੀ ਹੈ ਇਹਦੇ ਤੋਂ ਜਨਰੇਟ ਹੁੰਦਾ ਦੂਜਾ ਕਾਰਨ ਇਹ ਹੈ ਵੀ ਜੇ ਇਹ ਜੀਐਸਟੀ ਦੇ ਵਿੱਚ ਆ ਜਾਂਦਾ ਤਾਂ ਪਿਛਲਾ ਪੈਸਾ ਜਿਹੜਾ ਹੈ ਟੈਕਸ ਦੇ ਉੱਤੇ ਟੈਕਸ ਮੈਂ ਇੱਕ ਐਗਜ਼ਾਮਪਲ ਦੇ ਨਾਲ ਤੁਹਾਨੂੰ ਸਮਝਾਉਣਾ ਚਾਹੁੰਦਾ ਜੀ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਜੀ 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 ਬੋਲੋ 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 ਖੁਸ਼ਾ ਸਾਹਿਬ ਬੋਲੋ ਗੱਲ ਇਦਾਂ ਜੀ ਜਦੋਂ ਜੀਐਸਟੀ ਦਾ ਜਿਹੜਾ ਬੇਸਿਕ ਸਿਧਾਂਤ ਹੈ ਜੀਐਸਟੀ ਦਾ ਸਿਧਾਂਤ ਕਹਿੰਦਾ ਕਪਾਹ ਜਿਹੜੀ ਹੈ ਕਿਸਾਨ ਪ੍ਰੋਡਿਊਸ ਕਰਦਾ ਜਿਹੜਾ ਉਹ ਕਿਸਾਨ ਹੈ ਕਪਾਹ ਨੂੰ ਕੱਪੜਾ ਬਣਾ ਕੇ ਮਿਲ ਨੂੰ ਦਿੰਦਾ ਮਿਲ ਉਹਨੂੰ ਕੱਪੜਾ ਬਣਾਉਂਦੀ ਹੈ ਮਿਲ ਤੋਂ ਕੱਪੜਾ ਜਿਹੜਾ ਫਾਈਨਲ ਕਮੀਜ਼ ਬਣ ਕੇ ਸਾਡੇ ਕੋਲ ਪਹੁੰਚਦੀ ਹੈ ਇੱਥੇ ਜਦੋਂ ਫਾਈਨਲ ਕੰਜ਼ਿਊਮਰ ਤੱਕ ਪ੍ਰੋਡਕਟ ਪਹੁੰਚਦੀ ਹੈ ਉਹਦੇ ਤੇ 3 ਤਰੀਕੇ ਦਾ ਟੈਕਸ ਲੱਗ ਜਾਂਦਾ ਕੱਪੜੇ ਤੇ ਟੈਕਸ ਕਮੀਜ਼ ਤੇ ਟੈਕਸ ਜੀਐਸਟੀ ਦਾ ਸਿਧਾਂਤ ਵੀ ਇੱਕ ਟੈਕਸ ਲੱਗਣਾ ਚਾਹੀਦਾ
ਜੇ ਹੁਣ ਇਹੀ ਚੀਜ਼ ਅਸੀਂ ਰੈਪਲੀਕੇਟ ਕਰਦੇ ਹਾਂ ਪੈਟਰੋਲ ਦੇ ਉੱਤੇ, ਤਾਂ ਪੈਟਰੋਲ ਦਾ ਜਿਹੜਾ ਹੈ ਐਕਸਾਈਜ਼ ਡਿਊਟੀ ਆਇਲ ਮਾਰਕੀਟਿੰਗ ਕੰਪਨੀਆਂ ਦੇ ਉੱਤੇ ਜਾਂਦੀ ਹੈ, ਆਇਲ ਮਾਰਕੀਟਿੰਗ ਕੰਪਨੀਆਂ ਜਿਹੜੀਆਂ ਸਟੇਟ ਦੇ ਉੱਤੇ ਦਿੰਦੀਆਂ, ਸਟੇਟ ਜਿਹੜੀ ਹੈ ਫਿਊਲ ਡੀਲਰ ਦੇ ਕੋਲ ਲੈ ਕੇ ਜਾਂਦੀ ਹੈ, ਪੈਟਰੋਲ ਪੰਪਾਂ ਤੇ ਲੈ ਕੇ ਜਾਂਦੀ, ਪੈਟਰੋਲ ਪੰਪ ਤੋਂ ਪੈਟਰੋਲ ਜਿਹੜਾ ਤੁਹਾਡੇ ਔਰ ਮੇਰੀ ਗੱਡੀ ਦੇ ਵਿੱਚ ਪੈਂਦਾ ਉਹਦੇ ਉੱਤੇ 5 ਤਰ੍ਹਾਂ ਦਾ ਟੈਕਸ ਲੱਗਦਾ। ਜੇ ਉਹ ਪਿਛਲਾ ਟੈਕਸ ਮੋੜਨਾ ਸ਼ੁਰੂ ਹੋ ਗਈਆਂ ਸਰਕਾਰਾਂ, ਤਾਂ ਸਰਕਾਰਾਂ ਨੰਗ ਹੋ ਜਾਣਗੀਆਂ, ਸਰਕਾਰਾਂ ਕੋਲ ਪੈਸਾ ਨਹੀਂ ਆਉਣਾ। ਜਿਹੜਾ 3 ਲੱਖ ਕਰੋੜ ਲੋਕੀ ਨੰਗ ਹੋ ਜਾਣ ਕੋਈ ਗੱਲ ਨਹੀਂ ਖੋਸਲਾ ਸਾਹਿਬ, ਲੋਕੀ ਨੰਗ ਹੋ ਜਾਣ ਕੋਈ ਗੱਲ ਨਹੀਂ, ਕਿਸਾਨ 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 ਮਰ ਜਾਵੇ ਕੋਈ ਗੱਲ ਨਹੀਂ। ਕੇਪੀ ਜੀ ਮੈਂ ਇੱਕ ਇੱਕ ਬੇਨਤੀ ਜਿਹੜੀ ਹੈ, 3 ਲੱਖ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਔਰ 700 ਕਰੋੜ ਰੁਪਈਆ ਜਿਹੜੀ ਸੂਬਾਈ ਸਰਕਾਰ ਹੈ ਇਹਨਾਂ ਨੇ ਅਰਜਿਤ ਕੀਤਾ ਲੋਕਡਾਊਨ ਲੋਕਡਾਊਨ ਦੇ ਵਿੱਚ ਤੇਲ ਵਧਾ ਕੇ। This much is the extent of revenue these people are accumulating. ਬਾਇਵਾ ਸਾਹਿਬ ਬਾਇਵਾ ਠੀਕ ਹੈ ਖੋਸਲਾ ਸਾਹਿਬ, ਜਿਹੜਾ ਤੁਸੀਂ ਅੰਕੜਾ ਦਿੱਤਾ ਹੈਗਾ 3 ਲੱਖ ਕਰੋੜ ਰੁਪਇਆ ਕੇਂਦਰ ਸਰਕਾਰ, 700 ਕਰੋੜ ਰੁਪਇਆ ਸੂਬਾ ਸਰਕਾਰ, ਹੋ ਸਕਦਾ ਤੁਹਾਡਾ ਡਾਟਾ ਇਸ ਤੋਂ ਵੀ ਜ਼ਿਆਦਾ ਹੋਵੇ ਬਾਇਓ ਸਾਹਿਬ, ਤਾਂ ਵੱਧਦਾ ਜਾਊਗਾ ਜਿਵੇਂ ਜਿਵੇਂ ਇਹ ਚਰਚਾ ਅੱਗੇ ਵਧੇਗੀ। ਬਾਇਓ ਸਾਹਿਬ ਮੇਰਾ ਸਵਾਲ ਇਹ ਹੈਗਾ, ਕਰੋਨਾ ਦੇ ਨਾਂ 'ਤੇ ਸਰਕਾਰਾਂ ਆਮ ਆਦਮੀ ਨੂੰ ਮਾਰ ਤਾਂ ਨਹੀਂ ਰਹੀਆਂ? ਜੇ ਸਿਆਸਤ ਕਰਨੀ ਸਰ ਇਸ ਲਾਈਨ 'ਤੇ ਕਰ ਲਓ ਨਾ, ਮੌਕਾ ਦੇ ਰਿਹਾ ਤੁਹਾਨੂੰ ਮੈਂ। ਬਾਇਓ ਸਾਹਿਬ ਦੇਖੋ ਮੇਰੀ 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 ਗੱਲ ਸੁਣ ਲਓ ਕੇਪੀ ਜੀ, ਸਰਕਾਰਾਂ ਕਦੇ ਵੀ ਆਪਣੀ ਜਨਤਾ ਨੂੰ ਨਹੀਂ ਮਾਰਦੀਆਂ, ਕਿਉਂਕਿ ਇਹਨਾਂ ਜਨਤਾ ਕੋਈ ਵੋਟ ਲੈਣੀ ਹੁੰਦੀ ਹੈ। ਬੇਸਿਕਲੀ ਕਰੋਨਾ ਕਿਸੇ ਨੂੰ ਦੱਸ ਕੇ ਨਹੀਂ ਆਇਆ, ਕਰੋਨਾ ਦੇ ਨਾਲ ਸਾਰੇ ਵਪਾਰ ਸਾਰਾ ਕੁਝ ਸਾਰੇ ਸੂਬੇ ਸਾਰੀ ਦੁਨੀਆ ਭਰ ਦੇ ਵਿੱਚ ਠੱਪ ਹੋਏ ਨੇ, ਤੇ ਜਿਹੜੀ ਚੀਜ਼ ਦੇ ਵਿੱਚੋਂ ਤੁਹਾਨੂੰ ਰੈਵਨਿਊ ਛੇਤੀ ਆ ਸਕਦਾ, ਕੋਈ ਵੀ ਸਰਕਾਰ ਹੋਏਗੀ ਉਸਦੇ ਉੱਤੇ ਹੀ ਟੈਕਸ ਲਾ ਕੇ ਆਪਣੇ ਰੈਵਨਿਊ ਨੂੰ ਵਧਾ ਕੇ ਚਲਾਉਣ ਦੀ, ਸੂਬੇ ਨੂੰ ਵੀ ਚਲਾਉਣਾ ਹੈ। ਸੂਬੇ ਮੇਰੀ ਗੱਲ ਸੁਣ, ਸੂਬੇ ਦੇ ਹੈਲਥ ਤੇ ਵੀ ਦੇਖਣਾ, ਸੂਬੇ ਦੇ ਪੜ੍ਹਾਈ ਤੇ ਵੀ ਦੇਖਣਾ, ਸੂਬੇ ਦੇ ਇਨਫਰਾਸਟ੍ਰਕਚਰ ਤੇ ਵੀ ਦੇਖਣਾ, ਸੂਬੇ ਦੀ ਡਿਵੈਲਪਮੈਂਟ ਤੇ ਵੀ ਨਾਲੋ ਨਾਲ ਦੇਖਣਾ। ਸੋ ਜਿਹੜੀ ਵੀ ਕੋਈ, ਮੈਂ ਕਹਿੰਦਾ ਮੇਰੇ ਕੋਲ ਕੋਈ ਚੀਜ਼ ਸੌਖਾ ਤਰੀਕਾ ਹੋਏਗਾ ਟੈਕਸ ਲਾ ਕੇ ਕੋਈ ਚੀਜ਼ ਹਾਸਲ ਕਰਨ ਦਾ, ਮੈਂ ਉਹੀ ਕਰਾਂਗਾ। ਤੋ ਇਹਦੇ ਵਿੱਚ ਸਰਕਾਰ ਨੂੰ, ਹਾਂ ਮੈਂ ਇੱਕੋ ਗੱਲ ਹੈ ਵੀ ਜਿਹੜੇ ਜਿਹੜੀ ਜਨਤਾ ਹੈ ਜਿਹਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਹੈ, ਕਰੋਨਾ ਕਾਲ ਦੀ ਗੱਲ ਕੀਤੀ ਹੈ, ਮਾਸਕ ਤੇ ਸਰ ਟੈਕਸ ਲੱਗਦਾ ਕਿ ਨਹੀਂ ਲੱਗਦਾ, ਕਿਉਂ ਲਾ ਰਹੇ ਹੋ? ਇਹ ਸਵਾਲ ਵੀ ਕਦੇ ਕਰ ਲਿਆ ਕਰੋ ਨਾ ਸਰ। ਮੇਰੀ ਗੱਲ ਸੁਣ ਲੋ, ਮਾਸਕ ਕਿਹੜਾ ਵੀ ਸਰਕਾਰ ਆਪ ਬਣਾ ਰਹੀ ਹੈ, ਜਿੱਥੋਂ ਆ ਰਿਹਾ ਫਿਰ ਉੱਥੇ ਟੈਕਸ ਤੇ ਲੱਗੇਗਾ ਨਾ ਮੇਰੇ ਵੀਰ ਜੀ। ਮੇਰੀ ਤੁਸੀਂ ਕੇਪੀ ਦੀ ਮੇਰੀ ਗੱਲ ਸੁਣੋ, ਮਾਸ ਸਰਕਾਰ ਥੋੜਾ ਬਣਾ ਰਹੀ ਹੈ, ਮਾਰਕੀਟ ਚੋਂ ਲੈ ਰਹੀ ਹੈ ਜਿਹੜੀ ਚੀਜ਼ ਮਾਰਕੀਟ ਸਰ ਸਰਕਾਰ ਸਰਕਾਰ ਦੇ ਕੀ ਰਹੀ ਹੈ ਸਰਕਾਰ ਦੇ ਕੀ ਰਹੀ ਹੈ ਫਿਰ ਸਰਕਾਰ ਦੇ ਕੀ ਰਹੀ ਹੈ ਸਭ ਕੁਝ। ਦੇਖੋ ਸਰਕਾਰ ਜੇ ਤੁਸੀਂ ਕਹੋ ਦੇ ਨਹੀਂ ਰਹੀ, ਇਹ ਗੱਲ ਗਲਤ ਹੈ। ਸਰਕਾਰ ਤੁਹਾਨੂੰ ਹਰ ਚੀਜ਼, ਚਾਹੇ ਹੈਲਥ ਦੀ ਹੋਵੇ, ਚਾਹੇ ਉਹਨਾਂ ਦੇ ਡਿਵੈਲਪਮੈਂਟ ਦੀ ਹੋਵੇ, ਚਾਹੇ ਕਿਸੇ ਚੀਜ਼, ਹੁਣ ਜਿਹੜੇ ਆਪਣਾ ਲੋਕਾਂ ਨੂੰ ਜਿਹੜਾ ਦਾਲ ਆਟਾ ਦੂਜਾ ਤੀਜਾ ਇਹ ਸਾਰਾ ਕੁਝ ਸਰਕਾਰ ਦੇ ਖਾਤੇ ਚੋਂ ਜਾਂਦਾ। ਚਲੋ ਚੰਨੀ ਸਾਹਿਬ, ਮੈਨੂੰ ਮੋਟਾ ਮੋਟਾ ਹੁਣ ਤੀਕਰ ਇਹ ਸਮਝ ਆਇਆ, ਸਰਕਾਰਾਂ ਬੇਬਸ ਹੈ, ਸਰਕਾਰ ਨੇ ਦੇਸ਼ ਚਲਾਉਣਾ, ਸਰਕਾਰ ਨੇ ਜਨਤਾ ਨੂੰ ਇਹ ਟੈਕਸ ਲਾ ਕੇ ਹੀ ਦੇਸ਼ ਚਲਾ ਸਕਦਾ ਚਲਾ ਸਕਦੀ ਹੈ, ਡਿਵੈਲਪਮੈਂਟ ਵੀ ਕਰਨੀ ਹੈ, ਇਨਫਰਾਸਟ੍ਰਕਚਰ ਵੀ ਬਿਲਟ ਅਪ ਕਰਨਾ, ਬਹੁਤ ਸਾਰੀਆਂ ਤੁਹਾਡੀਆਂ ਯੋਜਨਾਵਾਂ ਉਹਨਾਂ ਨੂੰ ਪੂਰਾ ਕਰਨਾ। ਚੰਨੀ ਸਾਹਿਬ ਫਿਰ ਇੱਦਾਂ ਮੈਨੂੰ ਥੋੜ੍ਹਾ ਜਿਹਾ ਸਮਝਾ ਦਿਓ ਸਰ, ਜਿਹੜੇ ਤੁਹਾਡੇ ਪੁਰਾਣੇ ਵੀਡੀਓ ਜਾਂ ਇਹਨਾਂ ਦੇ ਪੁਰਾਣੇ ਵੀਡੀਓ ਕਾਂਗਰਸ ਦੇ ਚੱਲਦੇ ਪਏ ਆ ਕਿ ਜਦੋਂ ਅਸੀਂ ਆ ਗਏ ਤਾਂ ਅਸੀਂ ਆਹ ਕਰ ਦਾਂਗੇ, ਸਰ ਉਹ ਸਿਰਫ ਖੋਖਲੀਆਂ ਚੀਜ਼ਾਂ ਨਾ ਕਰੀਏ ਨਾ ਫਿਰ ਆਪਾਂ ਤਾਂ ਬੇਬਸ ਹੈ। ਚੰਨੀ ਸਾਹਿਬ ਦੇਖੋ ਗੱਲ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਫਤਿਹ ਜੀ ਨੇ ਗੱਲ ਕਹੀ ਹੈਗੀ ਹੈ, ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਆਪਦਾ ਸਿਸਟਮ ਔਰ ਜਿੰਨੀਆਂ ਸਰਵਿਸਿਜ਼ ਉਹ ਦੇਣੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਕੋਈ ਬਿਨਾਂ ਨਿਰਵਿਘਨ ਸਰਵਿਸ ਦੇਣੀਆਂ ਪੈਂਦੀਆਂ ਨੇ ਔਰ ਇਹੋ ਜਿਹੇ ਹਾਲਾਤ ਦੇ ਵਿੱਚ ਜ਼ਿਆਦਾ ਦੇਣੀਆਂ ਪੈਂਦੀਆਂ ਨੇ ਜਦੋਂ ਕਿ ਸਾਰਾ ਸਿਸਟਮ ਬਿਲਕੁਲ ਖੜ ਚੁੱਕਿਆ। ਔਰ ਇਹਦੇ ਨਾਲ ਨਾਲ ਜੇ ਤੁਸੀਂ ਆਪਾਂ ਕਹਿੰਦੇ ਵੀ ਅਸੀਂ ਲੋਕਾਂ ਦਾ ਕੀ ਕਰਦੇ ਹਾਂ, ਜਿਹੜਾ ਮੋਦੀ ਜੀ ਨੇ ਪਹਿਲਾਂ 1,76,000 ਕਰੋੜ ਰੁਪਏ ਦਾ ਪੈਕੇਜ ਦਿੱਤਾ, ਫਿਰ ਉਹਨਾਂ ਨੇ 20 ਲੱਖ ਕਰੋੜ ਰੁਪਏ ਦਾ ਪੈਕੇਜ ਦਿੱਤਾ, ਉਹ ਆਪਣੇ ਬੰਦਿਆਂ ਨੂੰ ਆਪਣੀ ਜਨਤਾ ਨੂੰ ਔਰ ਮੇਰਾ ਖਿਆਲ ਹੈ ਵੀ ਦੇਸ਼ ਦਾ ਕੋਈ ਵਰਗ ਅਜਿਹਾ ਨਹੀਂ ਛੱਡਿਆ ਜਿਹਨਾਂ ਨੂੰ ਉਹਨਾਂ ਨੇ ਰਾਹਤ ਨਹੀਂ ਦਿੱਤੀ। ਔਰ ਇੱਕ ਬਿਊਟੀ ਇਹਦੀ ਇਹ ਹੈਗੀ ਕਿ ਜਦ ਦਾ ਇਹ ਸਾਰਾ ਸਿਸਟਮ ਡਿਜੀਟਾਈਜ਼ ਹੋਇਆ, ਇੱਕ ਵੀ ਪੈਸਾ ਰਸਤੇ ਦੇ ਵਿੱਚ ਕਿਤੇ ਖੜਦਾ ਨਹੀਂ,
ਹਰੇਕ ਬੰਦੇ ਦੇ ਅਕਾਊਂਟ ਦੇ ਵਿੱਚ ਵਿਦ ਇਨ ਨੋ ਟਾਈਮ ਵਿਦ ਵਨ ਕਲਿੱਕ ਆਫ ਦਾ ਬਟਨ ਉਹ ਪੈਸਾ ਪਹੁੰਚਦਾ ਹੈ। ਇਹ ਨਹੀਂ ਵੀ ਸਰਕਾਰਾਂ ਜੇ ਹੁਣ ਆਪਾਂ ਇਹ ਕਹੀ ਗੱਲ ਕਰ ਰਹੇ ਹਾਂ ਕਿ ਅਸੀਂ ਟੈਕਸ ਲਾ ਰਹੇ ਹਾਂ ਤੇਲ ਤੋਂ ਆਮਦਨ ਹੋ ਰਹੀ ਹੈ, ਜਿਹੜੇ ਤੇਲ ਤੋਂ ਆਮਦਨ ਹੋ ਰਹੀ ਹੈ ਉਹ ਕੋਈ ਪ੍ਰਧਾਨ ਮੰਤਰੀ ਦੇ ਘਰੇ ਨਹੀਂ ਜਾ ਰਹੀ, ਮੰਤਰੀਆਂ ਦੇ ਘਰੇ ਨਹੀਂ ਜਾ ਰਹੀ, ਐਮਪੀਆਂ ਦੇ ਘਰੇ ਨਹੀਂ ਜਾ ਰਹੀ। ਉਹ ਜਿਹੜਾ ਸਰਮਾਇਆ ਹੈਗਾ ਉਹ ਵੀ ਦੇਸ਼ ਵਾਸੀਆਂ ਵਾਸਤੇ, ਦੇਸ਼ ਵਾਸਤੇ ਹੀ ਹੈ। ਚੰਨੀ ਸਾਹਿਬ ਦੇਸ਼ ਵਾਸਤੇ ਹੈ। ਇਹ ਤੇਲ ਕੰਪਨੀਆਂ ਸਰ ਕਰਦੀਆਂ ਜੋ ਰੇਟ ਘਟਾਉਂਦੀਆਂ ਵਧਾਉਂਦੀਆਂ ਜਿਹੜੀਆਂ, ਜਾਂ ਸਰਕਾਰ ਕਹਿੰਦੀ ਹੈ ਵੀ ਘਟਾ ਦਿਓ ਜਾਂ ਵਧਾ ਦਿਓ? ਇਹਦੇ 'ਚ ਇਹ ਹੈਗਾ ਕਿ ਇੱਕ ਇੰਟਰਨੈਸ਼ਨਲ ਪ੍ਰਾਈਸ ਹੈਗੀ ਹੈ, ਉਹਦੇ ਦੇ ਮੁਤਾਬਕ ਜਿਹੜੀਆਂ ਕੰਪਨੀਆਂ ਹੈਗੀਆਂ ਨੇ ਉਹਨਾਂ ਨੇ ਉਹਦੇ ਮੁਤਾਬਕ ਦੇਣਾ ਹੈਗਾ। ਔਰ ਉਹਦੇ ਉੱਪਰ ਜਿਹੜੀ ਟੈਕਸ ਦੀ ਪਾਵਰ ਹੈਗੀ ਹੈ, ਐਕਸਾਈਜ਼ ਡਿਊਟੀ ਦੀ ਹੈਗੀ ਹੈ ਚਾਹੇ ਵੈਟ ਦੀ ਹੈਗੀ ਹੈ, ਉਹ ਡਿਫਰੈਂਟ ਸਰਕਾਰਾਂ ਨੂੰ ਹੈਗੀ ਹੈ। ਪਰ ਮੈਂ ਇੱਕ ਜ਼ਰੂਰ ਗੱਲ ਕਹਾਂਗਾ ਕਿ ਫਤਿਹ ਜੀ ਨੂੰ ਵੀ ਪਤਾ ਹੈ, ਚੰਡੀਗੜ੍ਹ ਰਹਿੰਦੇ ਨੇ, ਜੇ ਤੁਸੀਂ ਮੋਹਾਲੀ ਦਾ ਏਰੀਆ ਲੈ ਲਓ, ਬੱਸੀ ਪਠਾਣਾ ਲੈ ਲਓ, ਬਠਿੰਡੇ ਦੇ ਨਾਲ ਨਾਲ ਲੈ ਲਓ, ਬੜੀ ਮੁਸ਼ਕਲ ਦੇ ਨਾਲ ਕੀ ਹੋਇਆ ਕਿ ਹਰਿਆਣੇ ਦੇ ਬਰਾਬਰ ਹੁਣ ਇਹਨਾਂ ਦਾ ਟੈਕਸ ਜਿਹੜਾ ਰਿਸ਼ੋ ਆਈ ਹੈ। ਨਹੀਂ ਤਾਂ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਟੈਕਸ ਸੀਗਾ ਕਿ ਹਰਿਆਣੇ ਨਾਲੋਂ ਵੀ ਜ਼ਿਆਦਾ ਸੀ, ਯੂਟੀ ਨਾਲੋਂ ਜ਼ਿਆਦਾ ਹੈਗਾ। ਮੈਂ ਇੱਕੋ ਜ਼ਰੂਰ ਦਲੀਲ ਦੇਊਂਗਾ ਕਿ ਜਿਹੜਾ ਵੈਟ ਹੈਗਾ ਘੱਟੋ ਘੱਟ ਜਿੰਨਾ ਕੁ ਆਪਾਂ ਰਾਹਤ ਆਪਣੇ ਜ਼ਿਮੀਦਾਰਾਂ ਨੂੰ, ਆਪਣੇ ਭਾਈਆਂ ਨੂੰ, ਆਪਣੇ ਹਰੇਕ ਵਰਗ ਨੂੰ ਦੇ ਸਕਦੇ ਹਾਂ, ਉਹ ਅਸੀਂ ਘੱਟੋ ਘੱਟ ਜਿੰਨੀਆਂ ਬਾਕੀ ਸਟੇਟਾਂ ਲਾਦੀਆਂ ਨੇ ਉਹਦੇ ਮੁਤਾਬਕ ਵੈਟ ਜੇ ਲਗਾਇਆ ਜਾਵੇ ਤਾਂ ਅਸੀਂ ਰਾਹਤ। ਔਰ ਦੂਸਰਾ ਇਹ ਹੈਗਾ ਕਿ ਅਸੀਂ ਬਿਜ਼ਨਸ ਜਿਹੜਾ ਖੋ ਰਹੇ ਹਾਂ, ਤੁਸੀਂ ਦੇਖੋਗੇ ਵੱਧ ਪਏ ਨੇ ਜਿਹੜੇ ਚੰਨੀ ਸਾਹਿਬ ਪੰਪ ਮੋਹਾਲੀ। ਚੰਨੀ ਸਾਹਿਬ ਠੀਕ ਹੈ ਤੁਹਾਡੀ ਗੱਲ। ਚੰਨੀ ਸਾਹਿਬ ਜਿਹੜੀ ਗੱਲ ਤੁਸੀਂ ਸਰ ਕਾਂਗਰਸ ਨੂੰ ਸਲਾਹ ਦੇ ਰਹੇ ਹੋ ਵੈਟ ਦੇ ਵਿੱਚ ਕੁਛ ਕਰਨ, ਇਹੀ ਸਲਾਹ ਸਰ ਆਪਣੀ ਸਰਕਾਰ ਨੂੰ ਵੀ ਦੇ ਦਿਓ, ਅਤੇ ਜਿਹੜੇ ਤੁਹਾਡੇ ਭਾਈਵਾਲ ਡਿਮਾਂਡ ਕਰਦੇ ਪਏ ਅਕਾਲੀ ਦਲ, ਉਹਨਾਂ ਦੇ ਵੀ ਸੁਣ ਲਓ ਮਾੜੀ ਮੋਟੀ। ਉਹ ਕਹਿ ਰਹੇ ਅਸੀਂ ਕਿਸਾਨ ਹਿਤੈਸ਼ੀ ਹੈ, ਉਹ ਵਾਰ ਵਾਰ ਮੰਗ ਕਰਦੇ ਪਏ ਆ, ਤੁਸੀਂ ਹਮੇਸ਼ਾ ਕਾਂਗਰਸ ਇਲਜ਼ਾਮ ਲਾਉਂਦੀ ਅਕਾਲੀ ਦਲ ਡਿਮਾਂਡ ਨਹੀਂ ਕਰਦਾ, ਅਕਾਲੀ ਦਲ ਵੀ ਡਿਮਾਂਡ ਕਰ ਰਿਹਾ ਸਰ, ਉਹਨਾਂ ਨੂੰ ਵੀ ਦੱਸ ਦਿਓ ਨਾ, ਕੋਈ ਜਵਾਬ ਦੇ ਦਿਓ। ਮੈਂ ਤੁਹਾਨੂੰ ਇਸ ਗੱਲ ਦੀ ਅਸ਼ੋਰੈਂਸ ਦੇ ਰਿਹਾ ਕਿ ਜਿਸ ਜਿਸ ਤਰ੍ਹਾਂ ਨਾਲ ਆਪਾਂ ਹੁਣ ਇਹ ਜਿਹੜੇ ਟੈਕਸ ਵਧੇ ਹੈਗੇ ਨੇ, ਜਿਵੇਂ ਜਿਵੇਂ ਹਾਲਾਤ ਬਦਲਣਗੇ, ਓਪਨ ਅਪ ਹੋ ਰਿਹਾ, ਅਨਲੌਕ 1 ਹੋ ਗਿਆ, ਅਨਲੌਕ 2 ਹੋ ਜਾਏਗਾ, ਫਿਰ 3 ਹੋ ਜਾਏਗਾ, ਸਾਰਾ ਸਿਸਟਮ ਵਾਪਸ ਆ ਜਾਏਗਾ। ਇਹ ਜਿਹੜੀ ਰਾਹਤ ਹੈਗੀ ਹੈ ਇਹ ਲੋਕਾਂ ਤੱਕ ਵਾਪਸ ਜਾਏਗੀ। ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਊਂਗਾ ਸਰ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਇਹ ਵੀ ਹੋਵੇਗਾ ਕਿ ਡੀਜ਼ਲ ਪੈਟਰੋਲ ਆ ਜਿਹੜੇ ਉਹ 100 ਰੁਪਇਆ ਪਾਰ ਤਾਂ ਨਹੀਂ ਹੋ ਜਾਣਗੇ ਫੀ ਲੀਟਰ? ਕੀ ਇਸ ਪੈਟਰੋਲ ਦੇ ਵਿੱਚ, ਡੀਜ਼ਲ ਦੇ ਵਿੱਚ ਕੋਈ ਮਾਫੀਆ ਤਾਂ ਨਹੀਂ ਕੰਮ ਕਰ ਰਿਹਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਮਿਸਟਰ ਖੋਸਲਣ ਹੋਣਗੇ। ਡੀ ਕੰਟਰੋਲ ਕੀਤੇ ਤੇਲ 'ਤੇ ਕਿਹੜੀ ਸਿਆਸਤ ਨੇ ਕੰਟਰੋਲ ਕੀਤਾ? ਖੋਸਲਾ ਸਾਹਿਬ ਬਹੁਤ ਸੰਖੇਪ ਵਿੱਚ ਜਵਾਬ ਦਿਓ ਸਰ, ਸਵਾਲ ਮੇਰੇ 2-3 ਹੈਗੇ ਤੁਹਾਡੇ ਤੱਕ। ਰਜੀਵ ਖੋਸਲਾ ਜੀ, ਇੱਕ ਤਾਂ ਮਾਫੀਆ ਸ਼ਬਦ ਬੜਾ ਸੌਖਾ, ਜਿੱਥੇ ਮਰਜ਼ੀ ਫਿੱਟ ਕਰ ਦਿਓ। ਇੱਕ ਸਵਾਲ ਇਹ ਵੀ ਆ ਰਿਹਾ ਕਿ ਪੈਟਰੋਲ ਡੀਜ਼ਲ ਦੇ ਵਿਚਾਲੇ ਕੋਈ ਮਾਫੀਆ ਤਾਂ ਨਹੀਂ ਕੰਮ ਕਰ ਰਿਹਾ? ਇੱਕ ਪੈਟਰੋਲ ਡੀਜ਼ਲ 100 ਰੁਪਇਆ ਪਾਰ ਤਾਂ ਨਹੀਂ ਕਰ ਜਾਵੇਗਾ? 2 ਸਵਾਲ ਹੈ ਸਰ, ਫਟਾਫਟ ਜਵਾਬ ਦਿਓ ਖੋਸਲਾ ਸਾਹਿਬ ਜੀ। ਪਹਿਲਾਂ ਮੈਂ ਦੂਜਾ ਵਾਲਾ ਸਵਾਲ ਲੈਣਾ ਚਾਹੁੰਦਾ ਜੀ ਵੀ ਪੈਟਰੋਲ ਡੀਜ਼ਲ ਪਾਰ ਤਾਂ ਨਹੀਂ ਕਰ ਜਾਵੇਗਾ 100 ਰੁਪਇਆ? ਉਹ ਲੱਗਦਾ ਹੈ ਕਿ 5-70 ਰੁਪਈਏ ਹਜੇ ਹੋਰ ਪੈਟਰੋਲ ਤੋਂ ਪੈਟਰੋਲ ਡੀਜ਼ਲ ਜਿਹੜੇ ਹੈ ਇਹ ਵਧਣਗੇ। ਉਹਦਾ ਕਾਰਨ ਕੀ ਹੈ? ਕਿਉਂਕਿ ਜਿਹੜੀ 10 ਰੁਪਈਏ ਔਰ 13 10 ਰੁਪਏ ਔਰ 13 ਰੁਪਈਏ ਜਿਹੜੇ ਸਰਕਾਰ ਨੇ ਵਧਾਏ ਸੀ ਓਇਲ ਮਾਰਕੀਟਿੰਗ ਕੰਪਨੀਜ਼ ਦੇ ਉੱਤੇ ਉਹਨੂੰ ਸ਼ਿਫਟ ਕੀਤਾ ਸੀ। ਓਇਲ ਮਾਰਕੀਟਿੰਗ ਕੰਪਨੀਜ਼ ਮਈ ਦਾ ਮਹੀਨੇ ਦੇ ਵਿੱਚ ਵਧਾਏ ਨਹੀਂ, ਉਹਨਾਂ ਨੇ ਤੇਲ ਉਹਨਾਂ ਨੇ ਡਾਇਜੈਸਟ ਕੀਤਾ। ਉਸ ਤੋਂ ਬਾਅਦ ਭਾਰਤ ਪੈਟਰੋਲੀਅਮ ਦੇ ਆਪਣੇ ਪ੍ਰੋਫਿਟਸ ਜਿਹੜੇ ਸੀ ਉਹ ਨੈਗੇਟਿਵ ਜਾਣੇ ਸ਼ੁਰੂ ਹੋ ਗਏ, ਸਟਾਕ ਮਾਰਕੀਟ ਦੇ ਵਿੱਚ ਉਹਦੀ ਸਾਖ ਜਿਹੜੀ ਹੈ ਭਾਰਤ ਪੈਟਰੋਲੀਅਮ ਦੀ ਗਿਰਨੀ ਸ਼ੁਰੂ ਹੋ ਗਈ। ਹੁਣ ਉਹਨਾਂ ਦੇ ਆਪਣੇ ਪ੍ਰੋਫਿਟ 13 ਰੁਪਈਏ ਉਹਨਾਂ ਨੇ ਜਿਹੜਾ 10 ਤੋਂ 13 ਰੁਪਈਏ ਜਿਹੜੇ ਉਹਨਾਂ ਦੇ ਉੱਤੇ ਸਰਕਾਰ ਨੇ ਟੈਕਸ ਲਾਏ ਆ, ਔਰ 2 ਰੁਪਈਏ ਜਿਹੜੇ ਉਹਨਾਂ ਦੇ ਆਪਣੇ ਪ੍ਰੋਫਿਟ ਹੋਣਗੇ ਪ੍ਰਤੀ ਲੀਟਰ 15 ਰੁਪਏ ਦੇ ਹਿਸਾਬ ਨਾਲ ਉਹਨਾਂ ਨੇ ਟੈਕਸ ਲੋਕਾਂ ਦੇ ਉੱਤੇ ਲਾਉਣਾ। ਹਜੇ ਤੱਕ 10 ਰੁਪਈਏ ਦਾ ਲੱਗਾ, ਤੁਸੀਂ ਉਹ ਮੰਨ ਕੇ ਚੱਲਦੇ ਹੋ ਕਿ 100 ਰੁਪਏ ਪਾਰ ਹੋਊਗਾ ਪੈਟਰੋਲ ਡੀਜ਼ਲ? 100 ਨਾ ਹੋਵੇ 90 ਜ਼ਰੂਰ ਹੋ ਜਾਏਗਾ ਜੀ। 90 ਤਾਂ ਹੋ ਚੁੱਕਿਆ ਸਰ, ਭੋਪਾਲ ਦੇ ਵਿੱਚ 87 ਰੁਪਏ 29 ਪੈਸੇ ਰੇਟ ਚੱਲਦਾ, ਇੰਦੌਰ ਦੇ ਵਿੱਚ 87.48 ਪੈਸੇ ਰੇਟ ਚੱਲਦਾ ਪਿਆ। ਕੇਪੀ ਜੀ ਆਂਧਰਾ ਦੇ ਵਿੱਚ ਹਜੇ ਵੀ ਪਿੱਛੇ ਚੱਲ ਰਿਹਾ, ਮੈਂ ਦੱਸ ਰਿਹਾ ਵੀ ਹਰ ਇੱਕ ਸਟੇਟ ਦੇ ਵਿੱਚ 90 ਤੋਂ ਉੱਤੇ ਜਾਏਗਾ। ਨੰਬਰ 2 5 ਰੁਪਈਏ ਤੇ ਨਾਲ ਹਜੇ ਹੋਰ ਵਧੇਗਾ। ਠੀਕ ਹੈ, ਠੀਕ ਹੈ ਸਰ, ਠੀਕ ਹੈ। ਖੋਸਲਾ ਸਾਹਿਬ ਮਾਫੀਆ ਹੈਗਾ ਕੋਈ ਅੰਚ? ਮਾਫੀਆ ਸਟੇਟ ਮਾਫੀਆ ਦੇ ਬਾਰੇ ਮੈਂ ਬਹੁਤ ਜ਼ਿਆਦਾ ਨਹੀਂ ਜਾਣਕਾਰੀ ਰੱਖਦਾ, ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇ ਸਕੂੰਗਾ ਜੀ। ਚਲੋ, ਬਾਇਆ ਸਾਹਿਬ ਮਾਫੀਆ ਹੈਗਾ? ਬਾਇਆ ਸਾਹਿਬ ਮਾਫੀਆ ਹੈਗਾ ਇਹਦੇ ਵਿੱਚ ਕੋਈ ਕੰਮ ਕਰਦਾ? ਮਾਫੀ ਨਾਮਾ ਜ਼ਰੂਰ ਹੈਗਾ, ਮਾਫੀਆ ਤੇ ਹੈ ਨਹੀਂ ਜੀ ਕੋਈ ਲੱਗਦਾ। ਅੱਛਾ, ਗੱਲ ਇਹ ਹੈ ਵੀ ਇਹਦੇ ਵਿੱਚ ਮਾਫੀਆ ਤੇ ਕੀ ਹੋਏਗਾ, ਬਟ ਬਿਗਰ ਹਾਊਸਿਸ ਨੂੰ ਉਹਦਾ ਐਡਵਾਂਟੇਜ ਜ਼ਰੂਰ ਹੋਏਗਾ ਕਿਤੇ ਨਾ ਕਿਤੇ। ਜਿੱਦਾਂ ਖੋਸਲਾ ਜੀ ਨੇ ਗੱਲ ਕੀਤੀ ਹੈ ਵੀ ਹਿੰਦੁਸਤਾਨ ਪੈਟਰੋਲੀਅਮ ਦੀ, ਸਰ ਬਿਗਰ ਹਾਊਸ ਨੂੰ ਆਪਾਂ ਮਾਫੀਆ ਵਾਲੇ ਕੈਟਾਗਰੀ 'ਚ ਨਹੀਂ ਖੜਾ ਕਰ ਸਕਦੇ, ਉਹਨਾਂ ਨੂੰ ਕਿਸ ਕੈਟਾਗਰੀ 'ਚ ਖੜਾ ਕਰਦੇ ਆਪਾਂ? ਉਹ ਕਾਰਪੋਰੇਟ ਮਾਫੀਆ। ਚਲੋ, ਮੇਰੇ ਸਵਾਲ ਦਾ ਜਵਾਬ ਦਿੱਤਾ ਤੁਸੀਂ ਬਾਇਓ ਸਾਹਿਬ, ਮੇਰੇ ਸਵਾਲ ਦਾ ਜਵਾਬ ਦਿੱਤਾ ਤੁਸੀਂ। ਚੰਨੀ ਸਾਹਿਬ ਮੈਂ ਆ ਰਿਹਾ ਸਰ, ਬਾਇਓ ਸਾਹਿਬ ਲਾਊਂਗਾ ਲਾਸਟ ਮਿੰਟ ਤੁਹਾਡੇ ਤੋਂ। ਚੰਨੀ ਸਾਹਿਬ, ਇਹ ਸਰ ਮਜਬੂਰੀ ਆ ਪੋਲੀਟੀਕਲ ਪਾਰਟੀਆਂ ਦੀਆਂ ਵੀ, ਇਹ ਏਡੇ ਵੱਡੇ ਜਿਹੜੇ ਘਰਾਣੇ ਚਲਾ ਰਹੇ ਆ ਉਹਨਾਂ ਨੂੰ ਵੀ ਖੁਸ਼ ਰੱਖਣਾ,
ਆਪਦੀ ਪੂਰਤੀ ਕਰਨੀ ਹੈ, ਕਿਉਂਕਿ ਸਵਾਲ ਇਹ ਆ ਚੰਨੀ ਸਾਹਿਬ ਕਿ ਕਾਰਪੋਰੇਟ ਫੰਡਸ ਵੀ ਆਉਂਦੇ ਆ ਜੋ ਪੋਲੀਟੀਕਲ ਪਾਰਟੀਆਂ ਕੋਲ, ਫਿਰ ਉਹਦੇ ਵਿਚਾਲੇ ਸਭ ਕੁਛ ਤੈਅ ਹੁੰਦਾ ਕਿ ਭਾਈ ਅਸੀਂ ਕੀ ਕਰਨਾ ਅਤੇ ਤੁਸੀਂ ਕੀ ਕਰਨਾ। ਜੋ ਡੀ ਕੰਟਰੋਲ ਵਾਲਾ ਸਵਾਲ ਆਉਂਦਾ ਫਿਰ ਕੰਟਰੋਲ ਵਾਲਾ ਸਵਾਲ ਵੀ ਨਾਲ ਆਪਣੇ ਆਪ ਆ ਜਾਂਦਾ ਚੰਨੀ ਸਾਹਿਬ। ਮੈਂ ਇਸ ਬਾਰੇ 'ਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣੇ ਕੋਲ ਆਪਾਂ ਦੇਖਦੇ ਹਾਂ ਕਿ ਥਾਂ ਥਾਂ 'ਤੇ ਰਿਲਾਇੰਸ ਦੇ ਇਹ ਜਿਹੜੇ ਹੈਗੇ ਨੇ ਉਹ ਪੰਪ ਲੱਗੇ ਹੋਏ ਨੇ ਔਰ ਉਹ ਪੰਪ ਬੰਦ ਹੋ ਗਏ, ਲੌਕ ਲੱਗੇ ਹੋਏ ਸੀ। ਮੇਰੇ ਖਿਆਲ 99.9% ਨੂੰ ਲੌਕ ਲੱਗੇ ਹੋਏ ਸੀ ਕਿਉਂਕਿ ਜਿਹੜੀਆਂ ਸਾਡੀਆਂ ਕੰਪਨੀਆਂ ਸੀਗੀਆਂ ਉਹਨਾਂ ਨੂੰ ਸਬਸਿਡੀ ਮਿਲਦੀ ਸੀਗੀ ਕੁਛ, ਜਦ ਤੇ ਇਹ ਡੀ ਕੰਟਰੋਲ ਨਹੀਂ ਹੋਇਆ ਸੀਗਾ ਉਹਨਾਂ ਨੂੰ ਸਬਸਿਡੀ ਨਹੀਂ ਮਿਲਦੀ ਸੀਗੀ ਔਰ ਇਸ ਕਰਕੇ ਉਹ ਨਹੀਂ ਆ ਰਹੇ ਸੀ। ਉਹ ਇਸ ਵੇਲੇ ਵੀ ਉਹਨਾਂ ਨੂੰ ਕੋਈ ਸਪੈਸ਼ਲ ਪੈਕੇਜ, ਸਪੈਸ਼ਲ ਇਨਸੈਂਟਿਵ ਕਿਸੇ ਪ੍ਰਾਈਵੇਟ ਪਾਰਟੀ ਨੂੰ ਨਹੀਂ ਹੈਗਾ ਔਰ ਜਿਹੜਾ 99% ਜਿਹੜਾ ਤੇਲ ਹੈਗਾ ਉਹ ਸਟੇਟ ਰਨ ਜਿਹੜੀਆਂ ਪੈਟਰੋਲੀਅਮ ਕੰਪਨੀ ਨੇ ਕੰਪਨੀਜ਼ ਨੇ ਉਹ ਵੇਚਦੀਆਂ ਨੇ। ਸੋ ਇਸ ਕਰਕੇ ਕਿਸੇ ਮਾਫੀਏ ਦਾ ਕਿਤੇ ਇੱਥੇ ਇਸ ਇਹਦੇ ਵਿੱਚ ਕੋਈ ਮੈਨੂੰ ਕੋਈ ਲਿੰਕ ਨਹੀਂ ਲੱਗਦਾ ਹੈਗਾ ਕਿ ਕਿਸੇ ਤਰ੍ਹਾਂ ਦੀ ਕੋਈ ਵਿਦੇਸ਼ ਵੀ ਹੋ ਸਕਦੀ ਹੈ ਕਿਉਂਕਿ ਇਹਨਾਂ ਨੇ ਕਿਹਾ ਸੀਗਾ, ਬਾਇਆ ਸਾਹਿਬ ਨੇ ਕਿਹਾ ਸੀ, ਮੈਨੂੰ ਇਹ ਚੀਜ਼ ਤਾਂ ਨਹੀਂ ਪਤਾ, ਮੈਂ ਸਮਝਣਾ ਚਾਹ ਰਿਹਾ ਇਹਨਾਂ ਨੇ ਕਾਰਪੋਰੇਟ ਮਾਫੀਆ ਕਿਹਾ ਸੀਗਾ। ਮੈਂ ਤੁਹਾਨੂੰ ਸਵਾਲ ਕਰਨਾ, ਪੋਲੀਟੀਕਲ ਮਾਫੀਆ ਹੈ ਕੋਈ? ਕੋਈ ਪੋਲੀਟੀਕਲ ਮਾਫੀਆ ਨਹੀਂ, ਮੈਂ ਤਾਂ ਪਹਿਲੇ ਅੱਜ ਕਰ ਚੁੱਕੇ ਜਿਹੜੇ ਰੇਟ ਵਧੇ ਨੇ ਉਹ ਕਿਸੇ ਦੇ ਘਰੇ ਨਹੀਂ ਜਾ ਰਹੇ। ਠੀਕ ਹੈ ਚੰਨੀ ਸਾਹਿਬ, ਜੇ ਪੈਟਰੋਲੀਅਮ ਕੰਪਨੀਆਂ ਨੂੰ ਨੁਕਸਾਨ ਹੋਇਆ ਸਰ, ਜਿਨ੍ਹਾਂ ਦੀਆਂ ਗੱਡੀਆਂ ਖੜੀਆਂ ਘਰੇ ਖੜੀਆਂ ਰਹੀਆਂ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ ਸਰ, ਉਹਨਾਂ ਦਾ ਕਦੇ ਫਿਕਰ ਕੀਤਾ ਆਪਾਂ, ਕਦੇ ਜ਼ਿਕਰ ਕੀਤਾ? ਉਹਨਾਂ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਜਿਨ੍ਹਾਂ ਦੀ ਇਨਪੁੱਟ ਕੋਸਟ ਆ ਵੱਧਦੀ ਜਾ ਰਹੀ ਹੈ। ਅਸੀਂ MSP ਦੇ ਨਾਂ 'ਤੇ ਉਹਨਾਂ ਨਾਲ ਕੀ ਕੁਛ ਕਰਦੇ ਪਏ ਹਾਂ, ਅਸੀਂ ਇਨਪੁੱਟ ਕੋਸਟ ਉਹਨਾਂ ਨੂੰ ਕਿੰਨੀ ਦਿੰਦੇ ਪਏ ਹਾਂ ਸਰ, ਅਸੀਂ ਇਹ ਕੋਈ ਕੋਈ ਗੱਲ ਕੀਤੀ ਹੈ? ਜ਼ਿਕਰ ਹੀ ਨਹੀਂ ਕਰਨਾ ਬਣਦਾ ਸਾਡਾ, ਅਸੀਂ ਕਾਰਪੋਰੇਟ 'ਤੇ ਘੁੰਮ ਰਹੇ ਹਾਂ ਚੰਨੀ ਸਾਹਿਬ। ਦੇਖੋ ਮੈਂ ਕਾਰਪੋਰੇਟ ਦੀ ਜੇ ਆਪਾਂ ਗੱਲ ਹੁਣ ਵੱਧ ਕਰੀਏ ਤਾਂ ਮੈਂ ਇੱਕ ਜ਼ਰੂਰ ਇੱਕ ਮੈਂ ਕਿਸੇ ਦੇ ਖਿਲਾਫ਼ ਨਹੀਂ ਹੈਗਾ, ਮੈਂ ਹੱਥ ਬੰਨ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਪੈਟਰੋਲ ਹੈ, ਡੀਜ਼ਲ ਹੈਗਾ, ਜਦੋਂ ਵੀ ਕਿਸੇ ਸਰਕਾਰਾਂ ਨੂੰ ਲੋੜ ਪੈਂਦੀ ਹੈਗੀ ਹੈ, ਇਹ ਜਿਹੜਾ ਵੀਕੈਸਟ ਸੈਕਸ਼ਨ ਹੈ, ਵੀਕੈਸਟ ਜਿਹੜਾ ਜੇ ਐਗਰੀਕਲਚਰ ਲੇਬਰਸ ਕਹਿ ਲਈਏ ਜਾਂ ਲੇਬਰ ਕਲਾਸ ਕਹਿ ਲਈਏ, ਉਹ ਇਹ ਪੈਟਰੋਲ ਡੀਜ਼ਲ ਨੂੰ ਨਹੀਂ ਯੂਜ਼ ਕਰਦੇ ਔਰ ਜਿਹੜਾ ਪੈਟਰੋਲ ਡੀਜ਼ਲ ਉਹ ਯੂਜ਼ ਕਰਦਾ ਜਿਹਦੇ ਕੋਲ ਸਕੂਟਰ ਹੈ ਘੱਟੋ ਘੱਟ ਔਰ ਜਾਂ ਟਰੈਕਟਰ ਹੈ ਜਾਂ ਕੋਈ ਗੱਡੀ ਹੈ ਜਾਂ ਕੋਈ ਹੋਰ ਹੈ ਔਰ ਜਿੰਨੀ ਜਿੰਨੀ ਉਹਨਾਂ ਦੀ ਸਮਰੱਥਾ ਹੈਗੀ ਹੈ ਔਰ ਆਪਾਂ ਹੁਣੇ ਦੇਖਿਆ ਕਿ ਪੰਜਾਬ ਦੇ ਵਿੱਚ ਰਿਕਾਰਡ ਤੋੜ ਪੈਦਾਵਾਰ ਹੋਈ ਹੈ ਕਣਕ ਦੀ ਔਰ MSP ਤੇ ਇੱਕ ਇੱਕ ਦਾਣਾ ਚੁੱਕਿਆ ਗਿਆ, ਪੂਰੇ ਜਿਹੜੇ ਪੈਸੇ ਹੈ ਉਹ ਕਿਸਾਨਾਂ ਨੂੰ ਮਿਲੇ ਨੇ। ਹੁਣ ਜਿਹੜੀ ਜੇ ਕਿਸਾਨਾਂ ਨੂੰ ਕੋਈ ਨੁਕਸਾਨ ਹੋਏਗਾ ਜਾਂ ਇਹਦੇ ਤੇਲ ਦੇ ਭਾਅ ਵਧਣ ਕਰਕੇ ਹੋਏਗਾ, ਜਿਹੜੀ ਖਰੀਫ ਦੀ ਜਾਂ ਅਗਲੀ ਜਿਹੜੀ ਹਾੜੀ ਸੌਣੀ ਦੀ ਜਿਹੜੀ ਫਸਲ ਹੈ ਉਹਦੇ ਵਿੱਚ ਉਹਨਾਂ ਨੂੰ ਕੰਪਨਸੇਸ਼ਨ ਤੇਲ ਦੀ ਜੇ ਕੋਈ ਕੀਮਤ ਵਧੀਆ ਉਹ ਹੋ ਜਾਣੀ ਠੀਕ ਠੀਕ ਹੈ, ਮਿਲਣੀ ਚਾਹੀਦੀ ਹੈ। ਬਾਇਓ ਸਾਹਿਬ ਜੇ ਕੋਈ ਕਿਸਾਨ ਹੁਣ ਖੁਦਕੁਸ਼ੀ ਕਰ ਗਿਆ ਇਸ ਦੌਰ ਦੇ ਵਿਚਾਲੇ, ਤਾਂ ਕਿਹਨੂੰ ਜ਼ਿੰਮੇਵਾਰ ਮੰਨੋਗੇ ਤੁਸੀਂ, ਸਟੇਟ ਗੌਰਮੈਂਟ ਦੀਆਂ ਪਾਲਿਸੀਜ਼ ਨੂੰ ਜਾਂ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਨੂੰ? ਦੇਖੋ ਪਹਿਲੇ ਮੇਰੇ ਵੀਰ ਚੰਨੀ ਜੀ ਨੇ ਜਿਹੜੀ ਗੱਲ ਦਾ ਜ਼ਿਕਰ ਕੀਤਾ, ਡੈਫੀਨੇਟਲੀ ਸੈਂਟਰ ਦੀ ਜਿਹੜੀ ਸਰਕਾਰ ਹੈ ਉਹ ਫਾਰਮਰਸ ਨੂੰ ਕਿਤੇ ਨਾ ਕਿਤੇ ਜੋਲਟ ਦਿੰਦੀ ਹੈ। ਕਿੱਦਾਂ ਦਿੰਦੀ ਹੈ? MSP ਹਟਾਉਣ ਦੀ ਜਿਹੜੀ ਸਮਰੱਥਾ ਸੀ, ਜਿਹੜੀ ਇਹਨਾਂ ਦੀ ਪਲੈਨਿੰਗ ਸੀ, ਅੱਜ ਤੋਂ 4-5 ਸਾਲ ਜਦੋਂ ਸਰਕਾਰ ਆਈ ਹੈ ਮੋਦੀ ਜੀ ਦੀ, ਉਦੋਂ ਤੋਂ ਸ਼ੁਰੂ ਹੋ ਗਈ। ਬੇਸਿਕ ਚੀਜ਼ ਇਹ ਹੈ ਵੀ ਇਹ ਇੱਕ ਤਾਂ ਤੋੜਨਾ ਚਾਹੁੰਦੇ ਨੇ ਪੈਡੀ ਦੇ ਵੀਟ ਦੇ ਉਸ ਰੋਟੇਸ਼ਨ ਨੂੰ, ਕਿਉਂਕਿ ਜਿਹੜੀ ਪੈਡੀ ਹੈ ਉਹਦਾ ਪਾਣੀ ਦੀ ਖਪਤ ਬਹੁਤ ਹੁੰਦੀ ਹੈ, ਇਸ ਕਰਕੇ ਉਹ ਕਦੀ ਆਪਣੇ ਹੱਥ ਪਿੱਛੇ ਖਿੱਚ ਲੈਂਦੇ ਨੇ। ਜੇ ਅੱਜ ਮੌਕਾ ਦਿੱਤਾ ਜਾਏ ਸੈਂਟਰ ਦੀ ਸਰਕਾਰ FCI ਨੂੰ, ਇਹ ਕਹਿੰਦੀ ਹੈ ਵੀ ਆਪਾਂ ਖਰੀਦ ਸਰ, ਜੇ ਕੋਈ ਕਿਸਾਨ ਖੁਦਕੁਸ਼ੀ ਕਰ ਗਿਆ ਸਰ ਇਸ ਦੌਰ ਦੇ ਵਿਚਾਲੇ, ਸੈਂਟਰ ਪਾਲਿਸੀ ਜ਼ਿੰਮੇਵਾਰ ਹੋਊਗੀ ਜਾਂ ਸਟੇਟ ਪਾਲਿਸੀ? ਬਾਇਓ ਸਾਹਿਬ ਦੇਖੋ ਕਿਸਾਨ ਖੁਦਕੁਸ਼ੀ ਕਿਉਂ ਕਰੇ, ਇਹ ਵੈਸੇ ਮੰਦਭਾਗੀ ਚੀਜ਼ ਹੈ, ਆਪਾਂ ਨੈਗੇਟਿਵ ਸੋਚਣਾ ਕਿਉਂ ਹੈ? ਸਰ ਨੈਗੇਟਿਵ ਆ ਰਿਹਾ ਨਾ ਸਰ, ਕਿਸਾਨ ਸਾਡੇ ਕੋਲੇ ਕਿਸਾਨਾਂ ਦੇ ਬਿਆਨ ਆ ਰਿਹਾ ਸਰ, ਉਹ ਕਹਿੰਦੇ ਸਾਡੇ ਤੇ ਭਾਰ ਇੰਨਾ ਪਾਤਾ ਸਰਕਾਰਾਂ ਨੇ, ਅਸੀਂ ਕੀ ਕਰੀਏ? ਮੇਰੀ ਗੱਲ ਸੁਣੋ, ਜਿੱਥੋਂ ਜਿੱਥੋਂ ਜਿਹੜੀ ਵੀਟ ਦੀ ਬੰਪਰ ਕ੍ਰੋਪ ਹੋਈ ਹੈ ਉਹਦਾ ਫਾਇਦਾ ਵੀ ਕਿਸਾਨਾਂ ਨੂੰ ਹੋਇਆ, ਪਰ ਡੈਫੀਨੇਟਲੀ ਜਿਹੜੀ ਇਹ ਹਾਈਕ ਹੋਈ ਹੈ, ਜਿਹੜੀ ਡੀਜ਼ਲ ਦੀ ਇੰਨੀ ਜ਼ਬਰਦਸਤ ਹਾਈਕ ਹੋਈ ਹੈ, ਇਹਦਾ ਸੈਂਟਰ ਨੂੰ ਕਿਤੇ ਨਾ ਕਿਤੇ ਜਿਹੜੇ ਕਿਸਾਨਾਂ ਨੂੰ ਕੋਈ ਨਾ ਕੋਈ ਪੈਕੇਜ ਦੇਣਾ ਚਾਹੀਦਾ ਹੈ, ਸੋ ਦੈਟ ਕਿਸਾਨ ਜਿਹੜਾ ਹੈ ਨਾ, ਕਿਸਾਨ ਉਸ ਚੀਜ਼ ਤੋਂ ਬਾਹਰ ਆ ਸਕੇ। ਠੀਕ ਹੈ, ਪੈਕੇਜ ਮੰਗਦੇ ਪਏ ਤੁਸੀਂ ਚੰਨੀ ਸਾਹਿਬ, ਪੈਕੇਜ ਦੋਗੇ? ਪੈਕੇਜ ਦੋਗੇ ਚੰਨੀ ਸਾਹਿਬ? ਮੈਂ ਇਹ ਕਹਿਣਾ ਚਾਹੁੰਦਾ, ਬਾਜਵਾ ਸਾਹਿਬ ਨੇ MSP ਦੀ ਗੱਲ ਕੀਤੀ ਹੈ ਕਿ ਸੈਂਟਰਲ ਗਵਰਨਮੈਂਟ ਸ਼ਾਇਦ ਆਰਡੀਨੈਂਸ ਕਰਕੇ ਵਿਡਰਾਅ ਕਰਨ ਵਾਲੇ ਪਾਸੇ ਚਲੀ। ਆਪਣਾ ਇਸ਼ੂ ਨਹੀਂ ਹੈਗਾ ਸਰ ਚੰਨੀ ਸਾਹਿਬ, ਅੱਜ ਇਸ਼ੂ ਨਹੀਂ ਹੈਗਾ, ਮੈਂ ਇਸ ਇਸ਼ੂ ਤੇ ਫਿਰ ਡਿਬੇਟ ਕਰ ਲੂੰਗਾ। ਖੋਸਲਾ ਸਾਹਿਬ, ਲਾਸਟ ਕਮੈਂਟ ਖੋਸਲਾ ਸਾਹਿਬ, ਡੀ ਕੰਟਰੋਲ ਹੈ ਤੇਲ, ਸਿਆਸਤ ਦਾ ਕੰਟਰੋਲ ਹੈਗਾ ਕਿ ਨਹੀਂ ਹੈਗਾ? ਫਟਾਫਟ ਜਵਾਬ ਦੇ ਦਿਓ, ਯੈਸ ਨੋ? ਸਿਆਸਤ ਨੇ ਵਧਾਉਣਾ ਹੁੰਦਾ ਹੈ ਤਾਂ ਉਸ ਵੇਲੇ ਪੂਰੇ ਤਰੀਕੇ ਨਾਲ ਕੰਟਰੋਲਡ ਹੈ। ਜਦੋਂ
ਜਦੋਂ ਘਟਾਉਣਾ ਹੈ ਉਦੋਂ ਨਹੀਂ ਹੈ, ਉਦੋਂ ਕਿਸੇ ਪਾਸੇ ਦੀ ਫ੍ਰੀ ਫਾਲ ਨਹੀਂ ਹੁੰਦੀ ਉਹਦੇ ਤੇ, ਪੂਰੇ ਤਰੀਕੇ ਦੇ ਨਾਲ ਤੇਲ ਦੇ ਉੱਤੇ ਸਰਕਾਰਾਂ ਦਾ ਕੰਟਰੋਲ ਹੈ। ਦੂਜੀ ਚੀਜ਼, ਇੱਕ ਪੁਆਇੰਟ ਜਿਹੜਾ ਇੱਕ ਮੈਂ ਜਿਹੜਾ ਕਮੈਂਟ ਹੈ ਲਾਸਟ ਉਹ ਦੇਣਾ ਚਾਹੁੰਦਾ ਹੈ ਵੀ ਸਰਕਾਰਾਂ ਕਹਿੰਦੀਆਂ ਨੇ, ਸਰਕਾਰਾਂ ਦੇ ਨੁਮਾਇੰਦੇ ਕਹਿੰਦੇ ਨੇ ਕਿ ਅਸੀਂ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਲੋਕਾਂ ਦੇ ਉੱਤੇ ਲਾ ਰਹੇ ਹਾਂ। ਮੈਂ ਇੱਕ ਤੁਹਾਡੇ ਤੇ MLA ਸਾਹਿਬ ਨੇ ਵੀ ਗੱਲ ਕੀਤੀ ਵੀ ਕਿੰਨਾ ਪੈਸਾ ਅਰਜਿਤ ਹੋਇਆ, ਮੈਂ ਫਿਗਰਸ ਦੇ ਉੱਤੇ ਜਾ ਰਿਹਾ, ਬੇਸਿਕ ਜੀ ਫਿਗਰ ਹੈ 3 ਲੱਖ ਕਰੋੜ ਰੁਪਈਆ ਸੈਂਟਰ ਸਰਕਾਰ ਜਿਹੜੀ ਹੈ ਉਹ ਲੈਂਦੀ ਹੈ। ਇੱਕ ਏਮਸ ਦੀ ਕੀਮਤ ਜਿਹੜੀ ਹੈ 1000 ਕਰੋੜ ਰੁਪਈਆ, ਉਸ ਹਿਸਾਬ ਨਾਲ 300 ਏਮਸ ਜਿਹੜੇ ਸੀ ਪਿਛਲੇ 1 ਸਾਲ ਦੇ ਅੰਦਰ ਆ ਜਾਣੇ ਚਾਹੀਦੇ ਸੀ, ਜਦਕਿ ਹਕੀਕਤ ਇਹ ਹੈ ਕਿ ਜਿਹੜੇ 6 ਏਮਸ ਬਣਾਏ ਸੀ ਅੱਜ ਉਹ ਵੀ ਪੂਰੇ ਨਹੀਂ ਹੈਗੇ। ਚਲੋ ਬਹੁਤ ਬਹੁਤ ਧੰਨਵਾਦ ਖੋਸਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਆਪਣੇ ਵਕਤ ਨੇ ਫਤਿਹਜੰਗ ਸਿੰਘ ਬਾਜਵਾ ਸਰ ਤੁਹਾਡਾ ਵੀ ਬਹੁਤ ਧੰਨਵਾਦ, ਚੰਨੀ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ। ਇਸ ਪੂਰੀ ਡਿਬੇਟ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆ ਗਈ ਹੋਵੇਗੀ, ਕੁੱਲ ਮਿਲਾ ਕੇ ਇੱਕ ਫਿਲਮ ਦੇ ਵਿੱਚ ਇਹ ਗੱਲ ਕਹੀ ਗਈ ਸੀ ਮੁਹੱਬਤ ਬਾਰੇ, ਪਰ ਮੈਂ ਇਸ ਨੂੰ ਕਨਵਰਟ ਕਰਕੇ ਕਹਿ ਰਿਹਾ ਕਿ ਸਿਆਸਤ ਖੇਲ ਨਹੀਂ ਬੱਚੋਂ ਕਾ, ਤੇਲ ਕੱਢ ਦਿੰਦੀ ਹੈ ਅੱਛੇ ਅੱਛੋਂ ਕਾ। ਬਹੁਤ ਧੰਨਵਾਦ।